जस टीवी देख रहे हो तुसी, मैं के पी सिंह तुहाडा स्वागत करदा। पंजाब दे मुद्दियां दा जिक्र ते फिकर, ये दो अहम चीज़ां हैगियां। जिक्र किथे कीता जांदा, फिकर किन्ना कीता जांदा हैगा, ते फिकर वे किन्नी संजीदगी हुंदी है, ये बहुत बार सियासत तों ही सवाल कीता हैगा। श्रोमणी अकाली दल जिहड़े पंजाब दे मुद्दियां ते आप नूं हतैशी कहिंदी सी हमेशा, ते उन्हें आपदा मैनीफेस्टो भी इस बार लोक सभा चोणां दौरान नहीं कढ़िया, ते इस करके श्रोमणी अकाली दल ते बहुत सारे सवाल उठे है। श्रोमणी अकाली दल दे प्रधान सुखबीर सिंह बादल, उन्हां ते जो सवाल उठिया तो पार्लीमेंट के बोले आ पंजाब के मुद्दे का उन्होंने जिक्र किया है। सुखबीर सिंह बादल का अज जन्मदिन हैगा, तो जन्मदिन तो पहला जी तकरीर की गई है कि पंजाब को इस तकरीर का कोई फायदा होगा, पंजाब के पल कुछ पवेगा, पर सब के विचाले तस्वीर जीडिया मेरे पिछे देख रहे हो, पांच छे तस्वीर तुम देख रहे हो जिन्हों का जिक्र किया सुखबीर सिंह बादल ने पार्लीमेंट में। पर सवाल यह है असल में किस लिए बोले सुखबीर, यही सवाल पूछा गया अच्छा। And he will not pay for it. Punjab is the only state in this country that doesn't have a capital. Pakistan, it is also providing narco-terrorism to India. Last 20 years, no industry wants to come to Punjab. सुखबीर की फिक्र है, जिक्र क्यों असं इस लिए जिक्र कर रहे हैं। श्रोमणी अकाली दल के प्रधान ने लोग सभा में पंजाब के मुद्दे चुके हैं। सुखबीर सिंह बादल ने पानी, जवानी, किसानी के राजस्थान का जिक्र किया, राजस्थान में जाते पंजाब के पानी वाली रॉयल्टी मांगी है। इस तो पहला पंजाब दियां होर धिर है वो पंजाब के पानी की रॉयल्टी की गल कर चुकिया है, उस तो बाद हुण अकाली दल में इतने आया कि रॉयल्टी मंगनी चाहिए। नारको टैररिज्म से सुखबीर सिंह बादल ने पाकिस्तान को घेरिया, इस तो पहला भी पाकिस्तान वार बार सुखबीर सिंह बादल घेर चुके हैं। फिरोजपुर तो एम पी ने सुखबीर सिंह बादल ते पंजाब की अपनी राजधानी ना होने का मुद्दा भी उन्होंने जोर शोर न चुकया पार्लीमेंट में। सुखबीर सिंह बादल ने किसान लिए फसली विपन्नता की भी गल की है कि मंग की हैगी। सुखबीर सिंह बादल ने क्या की है पहला सुन लिया। सर, एवरी स्टेट which has a natural reserve gets royalty. Rajasthan, Assam gets royalty on petroleum products. A lot of states get on marble, coal, all other mines. Punjab has been mining water for the nation, and now Punjab is not getting anything. It doesn't get anything. Even our water has been given to the state of Rajasthan, and we have been not paid for it. Every state has a capital. Punjab is the only state in this country does not have a capital. Every state capital contributes 10 to 35% of the GDP of the state. Is not in providing terrorism, it is also providing narco-terrorism to India. It is attacking millions of our youth through narco-terrorism. You might have read in the papers 425 kgs of cocaine, heroin was caught by the customs from the Wagha border, 425 kgs. Last 20 years, no industry wants to come to Punjab because they would prefer to go to Jammu or they want to go to Himachal or Uttarakhand. So one of the major concerns of a state today is saving our groundwater, and government of India in this budget and the future budget should come up and save the state which has been saving the country. सवाल एक पूछा जाएगा, बड़ा सवाल इस बहस के पूछा जाएगा, लोग सभा में सुखबीर सिंह बादल की तकरीर मगरों पंजाब के पल की पवेगा। यह बहुत अहम सवाल है, इस सवाल से अं बहस करा, पैनल साढ़े मौजूद है, उन्होंने तारुफ करा रहा हमीर सिंह जी सीने पत्रकार ने, पंजाब के पानिया की, पंजाब की किसानी की, पंजाब की राजधानी का अक्सर ये जिक्र करते रहते अपनी लिखतों के। हमीर सिंह जी थोड़ा बहुत स्वागत है। अमरजीत सिंह धारनी श्रोमणी अकाली दल बुला रहे, धारनी साहब थोड़ा बहुत स्वागत है। हरजीत सिंह भुल्लर भारतीय जनता पार्टी बुला रहे, भुल्लर साहब थोड़ा बहुत स्वागत है। इकबाल सिंह आम आदमी पार्टी बुला रहे, इकबाल सिंह थोड़ा बहुत स्वागत है। बूटा सिंह बराकी पंजाब एकता पार्टी बुला रहे, बूटा सिंह बराकी थोड़ा बहुत स्वागत है। पी डी ए जो फ्रंट बनया सगा उससे बुला रहे हैं बराकी साहब। सब तो पहला सवाल धारनी साहब तुम्हें करना चाहूँगा, धारनी साहब सुखबीर सिंह बादल में ये चेते आया ज सुखबीर सिंह बादल जो सवाल उठे थे वो एवें उठे थे कि श्रोमणी अकाली दल पंजाब के मुद्दों का जिक्र नहीं करता। देखो ये तो थोड़ा क्वेश्चन पूछण का लहजा है, हमेशा ही पंजाब के लोग पूछते भाई सवाल धारनी साहब, मैं नहीं पूछ रहा। देखो पंजाब के लोग कहते पे श्रोमणी अकाली दल ने पंजाब के मुद्दे का जिक्र करना छड़ता है, उन्होंने सिर्फ एक कैबिनेट की कुर्सी चाहिए। जब मैं जवाब देने की गल करदा ना थानू थोड़ा जिहा संजीदगी नाल नहीं, संजीदगी नाल मैं तो सुन रहा हां, तुसीं कह रहे हो तुहाडे सवाल पूछने का तरीका, मैं तो कह रहा पूरा पंजाब सवाल पूछदा पिया धारनी साहब। मैं कहना उसका जवाब सरदार सुखबीर सिंह बादल ने पार्लीमेंट के बहुत विस्तार के नाल देता, और इस पिछले टाइम के बहुत सारे मीडिया वालों जिहड़ा हैगा
अलग अलग टिप्पणियां भी करियां गईयां और टिप्पणियां ते गल भी की गई और असीं भी डिबेटां दे विच बहुत कुछ सुनदे और करदे रहे। नहीं मैं टारगेट नहीं कर रहा, पंजाब दे बसिंदे पुछदे पे सवाल इह, तुसीं कल्ला मीडिया नूं तुसीं कौन दे एस्टैब्लिश करके ते आपदा मुद्दा जिहड़ा होर पासे लै जांदे हो। देखो केपी जी गल इह पंजाब दे लोकां दी मंग है, तारी साहब पहलां दी गल क्लीयर करो ना तुसीं, पंजाब दे लोकां दी मंग, कल्ले मीडिया दी मंग थोड़ी है, बोलो। पंजाब दे लोकां दी मंग नहीं, असीं लोकां दी सरप्रस्ती करदे आ, इस करके असीं अपनी जिम्मेवारी नूं निभाउंदे होए इह गल जिहड़ी हैगी आ। मैनीफेस्टो क्यों नहीं छापिया, सैंटर दे सामणे मैनीफेस्टो क्यों नहीं छापिया, पहली वारी पंजाब दे मुद्दे दा जिक्र क्यों नहीं कीता। देखो गल इह है, चोण दे वेले, चोणां दे वेले तुसीं जिहड़ा प्रचार कीता उहदे विच पंजाब दे मुद्दे दा जिक्र हैनी सी धारनी साहब। देखो उह इलैक्शन सी जिहड़ी सैंटर गवर्नमेंट दी इलैक्शन सी, पार्लीमेंट दी इलैक्शन सी, उस दे विच साडी भाईवाल पार्टी ने भी जिहड़ा हैगा बहुत सारे मुद्दे चक्के सी, और इहदा मतलब ये नहीं सी हैगा कि असी जिहड़ा हैगा कि पंजाब पंजाब दे विच असी एक मैनीफेस्टो जिहड़ा इस तरह दा जे बाई दी वे नहीं आ सकिया कि ये नहीं हैगा कि दो दिन बाद आ रहे तारी साहब, तुसी भुल जाणे, मैं नहीं भुलदा, तुसी इत्थे बह के क्या सी दो दिन बाद मैनीफेस्टो आ गया सी ना, बस ओह तुहाडे सामने आ गया। और मैं ये दसदा कि पंजाब ने दे मुद्दे हमेशा ही श्रोमणी अकाली दल ने चके आ और उसका सबूत हुण तुहाडे सामने हैगा। ठीक है पुलर साहब, श्रोमणी अकाली दल मुद्दों ते वापस आ रहा, भारतीय जनता पार्टी पंजाब दे इन्हां मुद्दों का जिक्र ते फिक्र किन्ना करती है? देखो भारतीय जनता पार्टी ने, क्योंकि साडी सांझ हैगी आपस दे विच, टाइम टू टाइम जदों भी लोड़ पई है किसी भी तरीके की, चाहे वह 300 साल बनाया गया सी जां अज गुरु नानक देव जी दे जिहड़ा उत्थे कोरीडोर हैगा ਉਹਦੇ ਬਾਰੇ ਗੱਲ ਚੱਲਦੀ ਹੈਗੀ ਆ ਸਾਰੀ ਜਗ੍ਹਾ ਤੇ, ਹਮੇਸ਼ਾ ਹੀ ਧਰਮ ਦੇ ਨਾਂ ਤੇ ਨਾ ਉਹ ਧਰਮ ਦੇ ਸਵਾਲ ਇਹ ਆ, ਤੁਸੀਂ ਇਹ ਚ ਧਰਮ ਵਾਲੀ ਕਿਹੜੀ ਗੱਲ ਹੈਗੀ ਹੈ, ਰਿਐਲਿਟੀ ਦਾ ਜ਼ਿਕਰ ਹੋ ਰਿਹਾ, ਤੁਸੀਂ ਉਹਨਾਂ ਜ਼ਿਕਰ ਕਰੋ ਨਾ ਕਿ ਮੁੱਦਿਆਂ ਦੀ ਹੋ ਰਿਹਾ। ਨਹੀਂ ਬੁੱਲਰ ਸਾਹਿਬ ਤੁਸੀਂ ਮੁੱਦੇ ਛੱਡਦੇ ਪਏ ਹੋ, ਨਹੀਂ ਮੁੱਦਾ ਆ ਰਿਹਾ, ਪਾਣੀ ਦੀ ਰਿਐਲਿਟੀ ਦਾ ਗੱਲ ਹੋ ਰਿਹਾ, ਪਾਣੀ ਦੀ ਰਿਐਲਿਟੀ ਤੇ ਕੁਝ ਕਰੋਗੇ, ਮੈਂ ਉਸੇ ਰਾਜਧਾਨੀ ਤੇ ਕੁਝ ਕਰੋਗੇ, ਬੋਲੋ। ਗੱਲ ਤੇ ਆ ਰਿਹਾ 55 ਸਾਲ ਕਾਂਗਰਸ ਰਹੀ ਹੈ ਔਰ ਉਹਨਾਂ ਨੇ ਹਮੇਸ਼ਾ ਹੀ ਪੰਜਾਬ ਨੂੰ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਜਦੋਂ ਦੀ ਬੀਜੇਪੀ ਆਈ ਔਰ ਇੱਥੇ ਸਾਡੀ ਭਾਈਵਾਲ ਪਾਰਟੀ ਨਾਲ ਸੀ ਸਾਡੇ ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ CM ਸੀਗੇ, ਤੁਸੀਂ ਅੱਜ ਸੜਕਾਂ ਦੇਖੋ, ਤੁਸੀਂ ਜਾ ਕੇ ਇਹ ਸੜਕਾਂ ਉਦੋਂ ਬਣਨੀਆਂ ਸ਼ੁਰੂ ਹੋਈਆਂ ਔਰ ਕਾਂਗਰਸ ਦੀ ਪਿਛਲੀ ਸਰਕਾਰ ਦੇ ਵਿੱਚ ਕੈਪਟਨ ਸਾਹਿਬ ਤੋਂ ਚੰਡੀਗੜ੍ਹ ਤੋਂ ਆਪਣੇ ਮੋਤੀ ਮਹਿਲ ਤੱਕ ਕੋਈ ਸੜਕ ਨਹੀਂ ਸੀ ਬਣਾਈ ਗਈ, ਡਬਲ ਨਹੀਂ ਸੀ ਕੀਤੀ ਗਈ, ਪੰਜਾਬ ਦੀਆਂ ਬਾਕੀ ਸੜਕਾਂ 'ਤੇ ਖੜ੍ਹਾ ਹੀ ਛੱਡ ਦਿਓ ਤੁਸੀਂ ਵੀ, ਕਦੀ ਬਣਾਈਆਂ ਹੋਣਗੀਆਂ ਇਹਨਾਂ ਨੇ ਔਰ ਉਹੀ ਹਾਲ ਹੋਣਾ ਹੈ ਜਿਹੜੀਆਂ ਬਣ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ। ਇੱਕ ਨਾ ਇੱਕ ਸਿਆਸਤਦਾਨ ਦੀ ਇੱਕ ਬੜੀ ਵਧੀਆ ਚੀਜ਼ ਹੁੰਦੀ ਹੈ ਕਿ ਉਹ ਸੜਕਾਂ ਨੂੰ ਹੀ ਵਿਕਾਸ ਦਿਖਾਉਂਦਾ ਰਹਿੰਦਾ, ਮਾਲਸ ਬਿਲਡਿੰਗਸ ਨੂੰ ਹੀ ਵਿਕਾਸ ਪੂਰੀ ਹੋਣ ਦੋਣਾ ਜੀ। ਸਰ ਸਵਾਲ ਇਹ ਨਹੀਂ ਹੈ ਪੁੱਲਰ ਸਾਹਿਬ, ਸਵਾਲ ਗੱਲ ਪੂਰੀ ਹੋਣ ਦੋ, ਜਾਂ ਸੰਗਵੀਰ ਸਿੰਘ ਬਾਦਲ ਦੇ ਸਵਾਲ ਤੁਹਾਨੂੰ ਪਸੰਦ ਨਹੀਂ ਗਏ, ਗੱਲ ਤੇ ਪੂਰੀ ਹੋਣ ਦੋ ਪਾਣੀ ਜੀ, ਮੈਂ ਤੁਹਾਨੂੰ ਸਵਾਲ ਦੱਸਦਾ, ਅਸੀਂ ਜੋ ਕਰ ਰਹੇ ਹਾਂ ਤੁਸੀਂ ਪੁੱਛਿਆ ਮੈਨੂੰ ਸਵਾਲ ਪੁੱਛਿਆ, ਤੁਸੀਂ ਮੈਂ ਪਾਣੀ ਦੀ ਰਿਐਲਿਟੀ ਦਾ ਗੱਲ ਕਰ ਰਹੇ ਹਾਂ, ਪਾਣੀ ਦੀ ਪੰਜਾਬ ਦੀ ਰਾਜਧਾਨੀ, ਪਾਣੀ ਦੀ ਰਾਇਲਟੀ ਪੁੱਛ ਲਓ ਮੇਰੇ ਕੋਲ, ਹਾਂ ਦੋ ਦੋ ਜਵਾਬ ਦੋ, ਤੁਸੀਂ ਪੰਜਾਬ ਵਾਸੀ ਕੀ ਕੀਤਾ ਪਾਣੀ ਰਿਐਲਿਟੀ, ਮੈਂ ਉਹ ਦੱਸ ਰਿਹਾ ਕਿ ਪਾਣੀ ਰਿਐਲਿਟੀ ਦੇ ਜਵਾਬ ਦਿਓ, ਬੋਲੋ ਤੁਸੀਂ ਮੈਨੂੰ ਪੂਰਾ ਪੂਰੀ ਗੱਲ ਸੁਣ ਲਓ ਹੁਣ, ਤੁਸੀਂ ਜਿਹੜਾ ਮੈਨੂੰ ਸਵਾਲ ਕੀਤਾ ਉਹਦਾ ਪੂਰਾ ਜਵਾਬ ਦੇਣ ਦਿਓ, ਅਸੀਂ ਏਮਸ ਹਸਪੀਟਲ ਦਿੱਤਾ, ਕੈਂਸਰ ਹਸਪੀਟਲ ਦਿੱਤਾ, ਅੱਜ ਤੁਸੀਂ ਆ ਮੈਡੀਸਿਟੀ ਨਾਲ ਬਣ ਰਿਹਾ ਹੈਗਾ, ਉੱਥੇ ਕੈਂਸਰ ਹਸਪੀਟਲ ਆਇਆ ਜਿਹੜਾ ਕਿ ਭਗਵੰਤ ਮਾਨ ਨੇ ਉੱਥੇ ਕਿਹਾ ਕੋਈ ਹਸਪੀਟਲ ਹੀ ਨਹੀਂ ਦਿੱਤਾ। ਦੇਖੋ ਸੈਂਟਰ ਗਵਰਨਮੈਂਟ ਦੇ ਕੋਲ ਤੁਸੀਂ ਜਾਂਦੇ ਹੋ, ਡਿਮਾਂਡ ਕਰਦੇ ਹੋ, ਤੁਹਾਨੂੰ ਸਟੇਟ ਦਾ ਤਾਂ ਹੀ ਮਿਲਦਾ ਹੈ ਕਿ ਤੁਸੀਂ ਜਾ ਕੇ ਦੱਸੋਗੇ ਵੀ ਆਹ ਚੀਜ਼ਾਂ ਸਾਨੂੰ ਰਿਕੁਆਇਰਡ ਹੈਗੀਆਂ। ਅੱਜ ਸੁਖਬੀਰ ਬਾਦਲ ਸਾਹਿਬ ਨੇ ਉੱਥੇ ਜਾ ਕੇ ਦੱਸਿਆ ਕਿ ਸਾਡੀਆਂ ਆਹ ਚੀਜ਼ਾਂ ਜਿਹੜੀਆਂ ਨੇ, ਸਾਡੀਆਂ ਕਮੀਆਂ ਪੇਸ਼ੀਆਂ ਨੇ, ਸਾਡਾ ਪਾਣੀ ਦੀ ਰਾਇਲਟੀ ਨਹੀਂ ਮਿਲ ਰਹੀ, ਸਾਡੀ ਜਿਹੜੀ ਰਾਜਧਾਨੀ ਹੈਗੀ ਆ ਉਹਦਾ ਹੈ, ਇਕੱਲੀ ਇੱਕ ਸਟੇਟ ਦੀ ਨਹੀਂ, ਦੋ ਸਟੇਟਾਂ ਦੀ ਰਾਜਧਾਨੀ ਉਹ ਸਾਵੜਾ ਨਹੀਂ ਹੈਗੀ, ਫਿਰ ਹਰਿਆਣੇ ਦੀ ਵੀ ਕੋਈ ਰਾਜਧਾਨੀ ਨਹੀਂ ਹੈਗੀ। ਤੁਸੀਂ ਹਰਿਆਣੇ ਨਾਲ ਖੜੇ ਹੋ, ਪੰਜਾਬ ਨਾਲ ਖੜੇ ਹੋ, ਤੁਸੀਂ ਹੁਣ ਫਿਰ ਦੂਜਾ ਨਹੀਂ ਨਹੀਂ ਸਵਾਲ ਸਵਾਲ ਜਵਾਬ ਦੇ ਦੇਣਾ, ਤੁਸੀਂ ਹਰਿਆਣੇ ਨਾਲ ਖੜੇ ਹੋ, ਪੰਜਾਬ ਨਾਲ ਖੜੇ ਹੋ, ਇਹਦਾ ਜਵਾਬ ਹੀ ਦੇਣਾ। ਅੱਜ ਤੱਕ ਜਿੰਨੇ ਟਾਈਮ ਵੀ ਜਦੋਂ ਸੈਂਟਰ ਗਵਰਨਮੈਂਟ ਆਈ ਹੈ, ਚਾਹੇ ਵਾਜਪਾਈ ਜੀ ਦੀ ਆਈ ਸੀ ਚਾਹੇ ਹੁਣ ਆਈ ਹੈ, ਠੀਕ ਹੈ, ਜਿੰਨੇ ਵੀ ਕੋਸ਼ਿਸ਼ ਕੀਤੀ ਗਈ ਹੈ ਜਿਹੜੇ ਇਹੋ ਜਿਹੇ ਮਾਮਲੇ ਸਟੇਟਾਂ ਦੇ ਵਿੱਚ ਕਿਤੇ ਵੀ ਡਿਸਪਿਊਟ ਸੀਗੇ ਉਹਨਾਂ ਨੂੰ ਸੋਲਵ ਕੀਤਾ ਜਾਵੇ, ਚਾਹੇ ਉਹ ਕਿਸੇ ਤਰ੍ਹਾਂ ਪਾਣੀਆਂ ਦੇ ਮਾਮਲੇ ਹੋਣ, ਚਾਹੇ ਉਹ ਰਾਜਧਾਨੀ ਦੇ ਮਾਮਲੇ ਹੋਣ, ਉਹ ਸੋਲਵ ਕਰਨ ਦੀ ਕੋਸ਼ਿਸ਼ ਕੀਤੀ ਹੈ, ਉੱਥੇ ਫੰਡਿੰਗ ਕਰਨ ਦੀ ਕੋਸ਼ਿਸ਼। ਜਿਹੜਾ ਤੁਸੀਂ ਰਾਜਧਾਨੀ ਦੀ ਗੱਲ ਕੀਤੀ ਵੀ ਹਰਿਆਣੇ ਨਾਲੋ ਜਾਂ ਪੰਜਾਬ ਨਾਲੋ, ਅਸੀਂ ਤਾਂ ਸੈਂਟਰ ਗਵਰਨਮੈਂਟ ਨਾਲ ਹੈ, ਜੋ ਡਿਸੀਜਨ ਲੈਣਗੇ ਉਹਦੇ ਨਾਲ ਹੈ, ਬਦਲ ਗਏ ਬਦਲ ਗਏ ਸਿੱਧੀ, ਬੜਾ ਔਖਾ ਹੈ ਜਵਾਬ ਦੇਣਾ, ਬੜਾ ਔਖਾ। ਤਾਂ ਨਹੀਂ ਸਰ ਬੀਜੇਪੀ ਕਿਹਦੇ ਨਾਲ ਖੜੀ ਹੈ, ਹਰਿਆਣੇ ਨਾਲ ਪੰਜਾਬ ਨਾਲ? ਨਹੀਂ ਨਹੀਂ ਦੇਖੋ ਬੀਜੇਪੀ ਨੂੰ ਪੰਜਾਬ ਦੇ ਨਾਲ ਹੀ ਖੜਨਾ ਪਊਗਾ, ਕਿਉਂਕਿ ਐਜ਼ ਪਰ ਲਾ ਜਿਹੜਾ ਹੈਗਾ, ਜਿਹੜੀ ਕੈਪੀਟਲ ਹੈਗੀ ਆ, ਜਿਹੜੀ ਓਰੀਜਨਲ ਬੇਸਿਕ ਸਟੇਟ ਹੈਗੀ ਆ, ਉਸ ਦੇ ਨਾਲ ਜਾਣੀ ਹੈਗੀ ਆ। ਹਾਂ ਜੇ ਹਰਿਆਣਾ ਉਹਦੇ ਵਿੱਚੋਂ ਬਾਈਫਰਕੇਟ ਹੋਇਆ ਤਾਂ ਉਸ ਨੂੰ ਕੰਪਨਸੇਟ ਕਰਕੇ ਜਿਹੜਾ ਹੈਗਾ ਉਹ ਨਵੀਂ ਸਟੇਟਮੈਂਟ ਦੇ ਰਹੀ ਹੈ। 5 ਸਾਲ ਪਹਿਲਾਂ ਕਿਉਂ ਭੁੱਲ ਰਹੇ ਫਿਰ, ਕੇਂਦਰ ਵਿੱਚ ਸਰਕਾਰ ਸੀਗੀ, ਭਾਈਵਾਲ ਤੁਸੀਂ ਕੈਬਨਿਟ ਰੈਂਕ ਲਿੱਤਾ ਹੋਇਆ ਸੀ। ਦੇਖੋ ਕੇਪੀ ਜੀ ਠੀਕ ਹੈ, ਮੈਂ ਕਹਿੰਦਾ ਕਈ ਗੱਲਾਂ ਕਦੇ ਇੱਕ ਉਹਦੇ ਲਈ ਮੌਕਾ ਹੁੰਦਾ ਜਦੋਂ ਉਠਾਉਣੀਆਂ ਹੁੰਦੀਆਂ, ਕਈ ਵਾਰ ਹੋ ਸਕਦਾ ਸਾਡੀਆਂ ਵੀ। ਅੱਜ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਇੰਨੀ ਡਟ ਕੇ ਜਿਹੜਾ ਹੈਗਾ ਇਹਨੂੰ ਚੁੱਕਿਆ ਹੈਗਾ ਮੁੱਦੇ ਨੂੰ, ਔਰ ਇਹਦਾ ਹੱਲ ਵੀ ਕੋਈ ਨਾ ਕੋਈ ਨਹੀਂ। ਹਰਿਆਣੇ ਦੀ ਚੋਣਾਂ ਨਾਲ ਕਨੈਕਸ਼ਨ ਤਾਂ ਨਹੀਂ ਹੈਗਾ ਕੋਈ? ਨਹੀਂ ਬਿਲਕੁਲ ਕੋਈ, ਅਸੀਂ ਚਲੋ ਇੱਕ ਛੋਟਾ ਜਿਹਾ ਵਕਫਾ ਲੈਣੇ, ਵਕਫੇ ਤੋਂ ਵਾਪਸ ਆਵਾਂਗੇ ਪੰਜਾਬ ਦੇ ਮੁੱਦਿਆਂ ਵੱਲ, ਮੁੜੇ ਬਾਦਲ ਦਾ ਸਿਆਸੀ ਏਜੰਡਾ ਕੀ ਹੈਗਾ, ਬ੍ਰੇਕ ਤੋਂ ਵਾਪਸ ਆ ਕੇ ਫਿਰ ਪੁੱਛੂੰਗਾ ਜ਼ਰੂਰ।
ਅਸੀਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਦੇ ਵਿੱਚ ਲੋਕ ਸਭਾ ਵਿੱਚ ਸੁਖਬੀਰ ਸਿੰਘ ਬਾਦਲ ਦੀ ਤਕਰੀਰ ਮਗਰੋਂ ਪੰਜਾਬ ਦੇ ਪੱਲੇ ਕੀ ਪਵੇਗਾ? ਹਮੀਰ ਸਿੰਘ ਜੀ, ਪਾਣੀ ਦੀ ਰਿਐਲਿਟੀ, ਪੰਜਾਬ ਦੀ ਆਪਣੀ ਰਾਜਧਾਨੀ, ਪਾਕਿਸਤਾਨ ਨੇ ਫੈਲਾਇਆ ਨਾਰਕੋ ਟੈਰਰਿਜ਼ਮ, ਪੰਜਾਬ 'ਚ ਵੱਡੀ ਇੰਡਸਟਰੀ ਨਹੀਂ ਹੈਗੀ, ਕਿਸਾਨੀ ਦੀ ਉਹਨਾਂ ਨੇ ਗੱਲ ਕੀਤੀ ਹੈਗੀ, ਮੁਲਕ ਨੂੰ ਪਾਲਦੇ ਪੰਜਾਬ ਨੂੰ ਕੁਛ ਦੇਵੋ, ਇਹ ਸਾਰੇ ਇਸ਼ੂਜ਼ ਹੈਗੇ ਆ। ਹਮੀਰ ਸਿੰਘ ਜੀ, ਬੜਾ ਸਟ੍ਰੇਟ ਕੁਸਚਨ ਹੈਗਾ ਤੁਹਾਨੂੰ, ਪੰਜਾਬ ਦੇ ਪੱਲੇ ਕੁਛ ਪਵੇਗਾ ਸੁਖਬੀਰ ਸਿੰਘ ਬਾਦਲ ਦੀ ਇਸ ਤਕਰੀਰ ਵੱਲੋਂ? ਮੈਨੂੰ ਲੱਗਦਾ ਤਕਰੀਰ ਨੂੰ ਜੇ ਟੋਟੈਲਿਟੀ 'ਚ ਦੇਖਿਆ ਜਾਏ, ਸਮੁੱਚੇ ਤੌਰ 'ਤੇ ਦੇਖਿਆ ਜਾਏ, ਤਾਂ ਸਭ ਤੋਂ ਪਹਿਲੀ ਇੱਕ ਚੀਜ਼ ਜਿਹੜੀ ਮੈਨੂੰ ਚੰਗੀ ਲੱਗੀ ਹੈ, ਜਾਣੇ ਸੁਖਬੀਰ ਸਿੰਘ ਬਾਦਲ ਨੇ ਇਹ ਗੱਲ ਪ੍ਰਵਾਨ ਕਰ ਲਈ ਹੈ ਕਿ 20 ਸਾਲਾਂ ਦੇ ਵਿੱਚ ਪੰਜਾਬ 'ਚ ਕੋਈ ਇੰਡਸਟਰੀ ਨਹੀਂ ਲੱਗੀ। 20 ਸਾਲ ਦਾ ਮਤਲਬ ਇਹ ਹੈ, 3 ਵਾਰ ਅਕਾਲੀ ਬੀਜੇਪੀ ਗੌਰਮੈਂਟ ਰਹੀ ਹੈ ਇਹਨਾਂ 20 ਸਾਲਾਂ ਦੇ ਦੌਰਾਨ, ਅਤੇ ਦੂਜੀ ਵਾਰ ਕਾਂਗਰਸ ਗੌਰਮੈਂਟ ਹੈ। ਇਹ 1998 ਤੋਂ ਲੈ ਕੇ, ਜੇਕਰ ਤੁਸੀਂ 99 ਤੋਂ ਲੈ ਕੇ 20 ਸਾਲ ਬਣਦੇ ਨੇ, ਤਾਂ ਜਿਹੜੀ ਅੱਜ ਤੱਕ ਸਾਨੂੰ ਦੱਸਿਆ ਜਾਂਦਾ ਰਿਹਾ ਇੰਡਸਟਰੀ ਉਹਨਾਂ ਨੇ ਆਪ ਵੀ ਸਾਂਭੀ ਹੈ, ਜੇਕਰ ਨਹੀਂ ਇਹਦੇ ਨਾਲ ਵੀ ਜਦੋਂ ਸਾਨੂੰ ਦੱਸਿਆ ਜਾਂਦਾ ਰਿਹਾ ਕਿ ਪੰਜਾਬ 'ਚ ਐਡੇ ਐਡੇ ਸੰਮੇਲਨ ਹੋ ਗਏ, ਇੱਥੇ ਅਦਾਨੀ ਆਇਆ, ਅੰਬਾਨੀ ਆਇਆ, ਮਹਾਂ ਸੰਮੇਲਨ ਹੋ ਗਏ ਨੇ, ਅਤੇ ਇੰਨੀ ਇੰਡਸਟਰੀ ਲੱਗ ਗਈ, ਇੰਨਾ ਰੁਜ਼ਗਾਰ ਦੇਤਾ, ਇੰਨਾ ਸਾਰਾ ਕੁਝ ਹੋ ਗਿਆ, ਤਾਂ ਇਹ ਸਾਬਤ ਕਰਦੀ ਹੈ ਕਿ ਪੰਜਾਬ ਦਾ ਯੂਥ ਕਿਉਂ ਵਿਦੇਸ਼ਾਂ ਨੂੰ ਭੱਜ ਰਿਹਾ, ਕਿਉਂ ਨਸ਼ੇ 'ਚ ਡਰੱਗ ਦੇ ਵਿੱਚ ਜਾ ਰਿਹਾ। ਮੈਨੂੰ ਲੱਗਦਾ ਕਿ ਕਬੂਲਿਆ ਲੋਕਾਂ ਨੂੰ ਇਹ ਸੱਚ ਦੇ ਮੁਤਾਬਕ ਹੀ ਲੋਕਾਂ ਉਹਨਾਂ ਨੂੰ ਅੰਗਣਾ ਚਾਹੀਦਾ ਕਿ ਕਿੱਥੇ ਸਾਡੀ ਪੋਲਿਟਿਕਸ ਖੜੀ ਹੈ, ਕਿਸ ਮਾਮਲੇ 'ਚ ਸਾਡੀ ਸਿਆਸਤ ਖੜੀ ਹੈ। ਔਰ ਦੂਜੀ ਗੱਲ ਇਹ ਹੈ ਕਿ ਜਿਹੜੇ ਪਹਾੜੀ ਰਾਜਾਂ ਨੂੰ ਵੀ ਦਿੱਤੇ ਗਏ ਰਿਆਇਤਾਂ ਸੀਗਾ, ਹੋਲੀਡੇਜ਼ ਸੀ, ਟੈਕਸ ਹੋਲੀਡੇਜ਼ ਨੂੰ ਕਹਿੰਦੇ ਆ, ਇਹ ਵੀ 2001 'ਚ ਗਈਆਂ, ਉਦੋਂ ਸੁਖਬੀਰ ਸਿੰਘ ਬਾਦਲ ਮਿਨਿਸਟਰੀ ਆਫ ਸਟੇਟ ਸੀਗੇ ਇੰਡਸਟਰੀ 'ਚ, ਗੌਰਮੈਂਟ ਆਫ ਇੰਡੀਆ 'ਚ, ਮੈਂ ਉਹੀ ਜ਼ਿਕਰ ਕਰ ਰਿਹਾ, ਠੀਕ ਹੈ, ਔਰ ਵਾਜਪਾਈ ਸਰਕਾਰ ਦੇ ਵਿੱਚ। ਬਿਲਕੁਲ ਠੀਕ, ਉਦੋਂ ਬਾਅਦ ਚਾਹੇ ਮਨਮੋਹਨ ਸਿੰਘ ਦੀ ਸਰਕਾਰ ਆਈ 2 ਵਾਰ, ਇਹ ਕਿਸੇ ਨੇ ਨਹੀਂ ਮਤਲਬ ਉਹਨੂੰ ਪਿੱਛੇ ਨਹੀਂ ਲਿਆ, ਸਭ ਨੇ ਕੰਟੀਨਿਊ ਕੀਤਾ। ਪੋਲਿਸੀ ਲੈਵਲ 'ਤੇ ਜਿਹੜੀਆਂ ਵੀ ਗੌਰਮੈਂਟਾਂ ਸੈਂਟਰ 'ਚ ਹੈਗੀਆਂ ਨੇ ਜਾਂ ਸਟੇਟ ਦੇ ਵਿੱਚ ਬਣੀਆਂ ਨੇ, ਮੈਨੂੰ ਲੱਗਦਾ ਕੋਈ ਬੜਾ ਡਿਫਰੈਂਸ ਨਹੀਂ ਹੈ। ਔਰ ਬੜਾ ਡਿਫਰੈਂਸ ਨਾ ਹੋਣ ਦੇ ਕਰਕੇ ਜਿਹੜਾ ਵਿਤਕਰੇ ਦਾ ਕੁਐਸਚਨ ਹੈ ਪਾਣੀ ਦਾ, ਬਾਕੀ ਦੇ ਸਾਰੇ ਮਾਮਲੇ, ਉਹ ਲਗਾਤਾਰ ਜਾ ਰਹੀ ਹੈ। ਜੇਕਰ ਪਾਣੀ ਦੀ ਗੱਲ ਰਾਜਸਥਾਨ ਦੀ ਅਤੇ ਹਰਿਆਣੇ ਦੀ ਕੀਤੀ ਜਾਏ, ਤਾਂ ਜਦੋਂ ਇੱਥੇ ਬ੍ਰਿਟਿਸ਼ ਪੰਜਾਬ ਸੀ, ਜਦੋਂ ਅਸੀਂ ਇਹ ਕਹਿ ਰਹੇ ਸੀ ਕਿ ਅੰਗਰੇਜ਼ਾਂ ਦਾ ਰਾਜ ਸੀ, ਪੈਪਸੂ ਪਟਿਆਲੇ ਦੀ ਰਿਆਸਤ ਨੇ ਪਾਣੀ ਮੰਗਿਆ, ਸਰਹੱਦ ਕਨਾਲ ਕੱਢੀ, ਤਾਂ ਉਹਦੀ ਰਾਇਲਟੀ ਤੈਅ ਹੋਈ। ਜਦੋਂ ਬੀਕਾਨੇਰ ਰਿਆਸਤ ਨੂੰ ਗਿਆ, ਇਹ ਸਾਰੀ 19ਵੀਂ ਸਦੀ ਦੀ ਗੱਲ ਹੈ, 1920 ਦੀ ਗੱਲ ਹੈ, ਔਰ ਇਹ ਨਹੀਂ ਜੀ 1872 ਦੀ ਗੱਲ ਹੈ, ਅਤੇ ਉਦੋਂ ਬਾਅਦ ਉਦੋਂ ਪਹਿਲੀ ਗੱਲ ਹੈ, 1920 ਦੀ ਨਹੀਂ ਗੱਲ, ਦੋਨੋਂ ਨਹਿਰਾਂ ਉਦੋਂ ਪਹਿਲਾਂ ਨਿਕਲੀਆਂ ਨੇ, ਔਰ ਇਹ ਦੋਨਾਂ ਦੀ ਰਾਇਲਟੀ ਤੈਅ ਹੋਈ। 1956 ਤੱਕ ਪੈਪਸੂ ਵੱਲੋਂ ਰਾਇਲਟੀ ਆਉਂਦੀ ਰਹੀ, ਜਦੋਂ ਤੱਕ ਪੰਜਾਬ ਦੇ ਵਿੱਚ ਮਰਜਰ ਨਹੀਂ ਹੋਇਆ ਪੈਪਸੂ ਦਾ। ਤਾਂ ਉਦੋਂ ਬਾਅਦ ਕਿੰਨੇ ਵਾਰ ਅਕਾਲੀ ਸਰਕਾਰਾਂ ਆਈਆਂ, ਕਿੰਨੇ ਵਾਰ ਕਾਂਗਰਸੀ ਸਰਕਾਰਾਂ ਆਈਆਂ, ਕਿੰਨੇ ਵਾਰ ਕੇਂਦਰ 'ਤੇ ਇੱਥੇ ਹੋਇਆ, ਤਾਂ ਸਾਰੇ ਪੰਜਾਬ ਦੇ ਲੋਕਾਂ ਨਾਲ ਤਾਂ ਮਜ਼ਾਕ ਬਣਿਆ ਨਾ ਇਹ ਜਿਹੇ ਪੋਲਿਸੀ। ਬਾਕੀ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ, ਅਸਲ 'ਚ ਇਹ ਕਹਿਣ ਦਾ ਮਤਲਬ ਤਾਂ ਹੋਏਗਾ ਜੇ ਪੰਜਾਬ ਦੀ ਟੋਟਲ ਸਿਆਸਤਦਾਨ ਆਪਣੇ ਜਿਹੜਾ ਪਾਸਟ ਦੇ ਵਿੱਚ, ਇਤਿਹਾਸ ਦੇ ਵਿੱਚ ਕੀਤੀਆਂ ਗਲਤੀਆਂ ਕਿਸੇ ਵੀ ਕਾਰਨ ਕਰਕੇ ਕੀਤੀਆਂ ਹੋਣ, ਜਾਣੇ 'ਚ ਕੀਤੀਆਂ ਹੋਣਗੀਆਂ, ਅਣਜਾਣੇ 'ਚ ਕੀਤੀਆਂ ਹੋਣਗੀਆਂ, ਔਰ ਬਹੁਤੀ ਗੱਲ ਤਾਂ ਇਹੀ ਹੈ ਕਿ ਸੱਤਾ ਦੇ ਲਈ ਹੀ ਕੀਤੀਆਂ ਗਈਆਂ ਨੇ, ਉਹਨੂੰ ਪ੍ਰਵਾਨ ਕਰਕੇ ਫਿਰ ਅੱਗੇ ਚੱਲੋ। ਮੈਨੂੰ ਇਸ ਬਿਆਨ ਤੋਂ ਇਹ ਲੱਗ ਰਿਹਾ, ਜਿਹੜਾ ਬਿਆਨ ਉੱਥੇ ਸਾਰਾ ਦਿੱਤਾ, ਜੇ ਤੁਸੀਂ ਉਹਦਾ ਮੁੱਢਲਾ ਦੇਖੋਗੇ, ਸਟਾਰਟ ਕਿੱਥੋਂ ਕੀਤਾ, ਸਟਾਰਟ ਇਹ ਕੀਤਾ ਕਿ ਉਹਨਾਂ ਨੇ ਬਹੁਤ ਜ਼ਿਆਦਾ ਪ੍ਰੇਜ ਕੀਤੀ ਜਿਹੜਾ ਬਜਟ ਪੇਸ਼ ਹੋਇਆ, ਕਿਉਂਕਿ ਬਜਟ 'ਤੇ ਹੀ ਉਹ ਬੋਲ ਰਹੇ। ਬਿਲਕੁਲ ਠੀਕ ਹੈ, ਬਜਟ 'ਤੇ ਬੋਲ ਰਹੇ, ਔਰ ਬਜਟ ਦੇ ਵਿੱਚ ਜਿਹਨਾਂ ਨੇ ਇਹ ਵੀ ਕਿਹਾ ਨਾਲ ਦੀ ਨਾਲ ਕਿ ਮੈਂ ਪ੍ਰਧਾਨ ਮੰਤਰੀ ਨੂੰ ਬਹੁਤ ਜ਼ਿਆਦਾ ਧੰਨਵਾਦ ਦਿੰਦਾ ਕਿ ਉਹਨਾਂ ਨੇ ਪੇਂਡੂ ਖੇਤਰ ਦਾ ਬਹੁਤ ਖਿਆਲ ਰੱਖਿਆ, ਅਤੇ ਬਜਟ ਦੇ ਵਿੱਚ ਕੀ ਹੈ ਜੀ ਕਿਸਾਨੀ ਦੇ ਵਾਸਤੇ, ਬਜਟ ਦੇ ਵਿੱਚ ਕੀ ਹੈ, ਅੱਧਾ ਦੇਸ਼ ਸੋਕੇ ਦਾ ਸ਼ਿਕਾਰ ਹੈ, ਅਤੇ ਪੰਜਾਬ ਦੇ ਵਿੱਚ ਵੀ ਉਹ ਜਿਹੜੇ ਡੀਪ ਪਾਣੀ ਹੈ, 110 ਬਲਾਕ 1592 ਦੇ ਵਿੱਚੋਂ, ਬਜਟ ਦਾ ਡਾਕੂਮੈਂਟ ਹੈ ਕਿ 1592 'ਚੋਂ 110 ਪੰਜਾਬ ਦੇ ਨੇ, ਉਹਦੇ ਲਈ ਪੈਸਾ ਕਿੱਥੇ ਹੈ, ਔਰ ਫਾਰਮਰ ਮਰ ਰਿਹਾ ਹੈ, ਔਰ ਸੁਈਸਾਈਡ ਹੋ ਰਹੀ ਹੈ, ਕਰਜ਼ੇ ਦੇ ਬੋਝ ਹੇਠ ਲੱਗ ਰਿਹਾ, ਇੱਕ ਪੈਸਾ ਵੀ ਕਿੱਥੇ ਹੈ। ਐਗਰੀਕਲਚਰ ਦਾ ਬਜਟ 75,000 ਕਰੋੜ ਵਧਿਆ ਕੇਵਲ, ਜਿਹੜਾ ਉਹਦੇ 'ਚ ਕਿਹਾ ਜਾ ਰਿਹਾ ਬਜਟ ਦੇ ਵਿੱਚ ਵੀ, 75,000 ਕਰੋੜ ਉਹੀ ਹੈ ਜਿਹੜਾ ਕਿ 500 ਰੁਪਏ ਮਹੀਨਾ ਕੈਸ਼ ਸਬਸਿਡੀ ਦਿੱਤੀ ਜਾਏਗੀ। ਇਹ ਟ੍ਰੈਂਡ ਠੀਕ ਹੈ, ਕੈਸ਼ ਸਬਸਿਡੀ ਦੂਜੇ ਕਿਸੇ ਵੀ ਮਾਮਲੇ ਨਾਲੋਂ ਜ਼ਿਆਦਾ ਵਾਜਬ ਹੈ, ਪਰ 500 ਰੁਪਏ ਦੇ ਨਾਲ 90,000 ਕਰੋੜ ਰੁਪਏ ਦੇ ਕਰਜ਼ੇ ਦਾ ਕੋਈ ਸਾਧਨ, ਕੋਈ ਸਿਸਟਮ ਬਣਨਾ ਨਹੀਂ ਹੈ। ਜਦੋਂ ਤੁਸੀਂ ਇਹ ਦਿੱਕ ਡੋਲੇ ਖਾਂਦੀਆਂ ਦੋਨੋਂ ਚੀਜ਼ਾਂ ਨੇ, ਇਹ 'ਚ ਕੰਟਰਾਡਿਕਸ਼ਨ ਜਿਹਨੇ ਭਾਸ਼ਣ, ਕਿਸੇ ਗੱਲ 'ਤੇ ਕੁਛ ਕਹਿੰਦੇ ਤਾਂ ਦੂਜੇ ਗੱਲ 'ਤੇ ਕੁਛ ਕਹਿ ਰਹੇ ਹੋ, ਇਹਦਾ ਮਤਲਬ ਸ਼੍ਰੋਮਣੀ ਅਕਾਲੀ ਦਲ ਦਾ ਆਪਦਾ ਏਜੰਡਾ ਕਲੀਅਰ ਨਹੀਂ ਹੈਗਾ। ਮੈਨੂੰ ਇਹ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਇਹ ਗੱਲਾਂ ਕਿਉਂ ਉਠਾਉਣੀਆਂ ਪੈ ਰਹੀਆਂ ਨੇ, ਕਿਉਂਕਿ ਰੀਅਲੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਪਤਾ ਵੀ ਐਤਕੀ ਵੀ ਜਿਹੜੀਆਂ ਵੋਟਾਂ ਉਹਨਾਂ ਨੂੰ ਪਈਆਂ ਨੇ ਪਰ ਇਹਦੇ 'ਚ
उहदे च 3-4% वोट बीजेपी दी, चाहे उहनूं मोदी वेव कहो, चाहे तुसीं उहनूं जो वी सेंटीमेंट कहो। कोर कमेटी दे सीनियर लीडर मंनदे ने कि पिंडां च साडी वोट चली गई है। उह च गुरु ग्रंथ साहिब दी बेअदबी दा वी रोल है, उह च किसानी दा वी रोल है, उहदे च बाकी चीज़ां दा वी रोल है। उह जिहड़ा बेसिक वोट बैंक है, कोर वोट बैंक है, उहनूं एड्रैस करन लई उस पासे वल सुखबीर सिंह बादल नूं शायद गल्लां इह करनियां पईआं करनियां पै रहियां हैगियां। हाँ जी इकबाल सिंह जी, आम आदमी पार्टी सुखबीर सिंह बादल इन्होंने टिप्पणियों की कमेंट करोगे, पंजाब के मुद्दे उन्होंने चुके? देखो के पी सिंह जी, गल यह है भी असी विरोधी धिर हैं, साड़ी पंजाब च विरोधता हो सकती है, जदों पंजाब तो बाहर कोई पंजाब की गल करूगा असी उन्हें बधाई दूंगे, चाहे वह अकाली दल हो, चाहे कांग्रसी हो। मैं तो कहना 13 जिहड़े एम पी हैं वो पंजाबी हैं, वो किसी पार्टी नाल संबंध ना, पार्टी वाइज तो उपर उठ के उत्थे गल कर। बाकी बधाई इस गल की दिना भी अकाली दल अज तक सुचे मूँह मुड़ता रहा, पहली बार बोलिया चाहे इंग्लिश बोलिया, बेशक इंडिया 80% लोगों इंग्लिश समझ नहीं आती, क्योंकि तुम देख लो न्यूज़ चैनल भी हिंदी चलते हैं तो फिल्म भी साड़ियाँ हिंदी चलदी, चाहे उन्होंने हीरो इंग्लिश बोलते, क्योंकि लोग समझते साड़ी लैंगुएज दूजी अपनी जी देहाती भाषा हिंदी या पंजाबी, उदे जे बोलता तो चंगी गल सी, क्योंकि हरेक दे पल्ले पैनी सी। हाँ मुद्दे जोड़े चके बड़े वाजिब मुद्दे है, यह भगवंत मान पहला चकदा रहा, इस करके जी बोलन की पिरत पाई है केजरीवाल ने पाई है, ये हूँ वधिया गल है भी हरेक बंदा बोलता, जे पहला तो बोलते पंजाब नूं हक मिल जाने सी, साडी राजधानी अज तक मिली क्यों नहीं, क्योंकि असीं बोले ही नहीं। ठीक है, जो तुसीं अपना दर्द नहीं बोलूंगे, जदों थोड़ा बुलारा कोई वधिया बोलता उहदा प्रभाव पैंदा, हुण नूआ बोली है इत्थे प्रभाव पिया ना उहदा, बिल्कुल उह तुहाडे चार बंदे भी जे वधिया बोलण वाले हुण पंजाब दे हक मिल सकदे। बुढ़ा सिंह विरागी, इन्हां ने तां थोड़ा क्रेडिट लै लिया कि आम आदमी पार्टी ने सिखाया बोलना, हुण तुसीं वी इह लैणा चाहोगे कि पी डी ए ने मुद्दे चुके आ ते हुण अकाली दल उहनां मुद्दिआं ते आ रिहा। इस इशूस नूं लैके स्पैशली जदों पंजाब दे धरातल दी गल होवे, पंजाब दे पाणियां दी, पंजाब दे एरिए दी, ते पंजाब दी राजधानी दी गल होवे, उदों क्रैडिट बार पिछे रह जांदी है काफ़ी हद तक। हाँ जिथे तुसीं एम्स लियाउणे, हस्पताल लियाउणे, सड़कां बनाउणियां, सुखबीर दे मोती महल नूं बनाउणी, दूजे ओह क्रैडिट ओह चीज़ां डिफरेंट ने। इत्थे सुखबीर बादल बोलिया चंगी गल आ, जी आयां नूं बोलना भी चाहीदा सीगा, पर श्रोमणी अकाली दल दे इतिहास की जे पड़चोल करिए, उन्हां दी पार्लीमेंट विच दित्ती स्पीच की गल करिए, मैनूं लगदा बड़ा ही वह एक लाइटली सिग्नल दिता उन्होंने, एक मजबूरन बस उत्थे बोलना पिया। अकाली दल तां वह पार्टी आ जिन्हें शहादतां दित्तियां इस इशूस नूं लैके, मोर्चे लाया इस इशूस नूं लैके, ते अज मीयर उत्थे स्टेटमेंट दे देना अगे कोई फर्दर ना करना, मैं लगता इन्होंने आप दे जिवें पहला भी इस डिबेट के आया वा आप दियां नलायकियां नूं कबूलिया वा, होना तो यह चाहिए सीगा भी जिथे 1985 दे विच गल छड्ड दित्ती गई सी इस मिशन नूं लैके, कितें ना कितें ब्रेकां लागियां सीगियां, गल उत्थों उठनी चाहीदी सीगी। अज चंगी गल आ सरदार सुखबीर सिंह बादल बोले, उन्हां नूं बोलना चाहीदा वा, पंजाब नूं रिप्रजेंट करदे ने, पंजाब दे जिहड़े जख्म देण दे विच चाहे कांग्रेस पार्टी का सब तो वड्डा हत्थ सी, पर समय समय से खरीदे इन्हां ने भी आ वगे वह भी आ, ते अज लोड़ इह आ भी आ जिथे पंजाब दे नाल मतरेई वाला सलूक कल्ली राजधानी नूं लैके ही नहीं, पाणियां नूं लैके ही नहीं, तमाम मुद्दियां नूं लैके हो रहा, क्योंकि एक पासे आंध्र राज तमिलनाडु की गल कर लीए, एक पासे जे असी राजस्थान ते नर्मदा रिवर की गल कर लीए, ते एक पासे असी पंजाब दीआं रिवरज़ की गल कर लीए, दो दो ला इत्थे चल रहे आ। ते अज सोचण दी लोड़ इह आ भी संधा वाली आ जस्टिस की ट्रांसफर 2 दिन पहलां ऑर्डर सुनाउण तों जदों श्रोमणी अकाली दल ने रिट पाई सीगी क्यों कर दिती गई, अज सोचण दी लोड़ इह आ सुप्रीम कोर्ट दे विच एडवोकेट जनरल ने ओरली समिशन ते भी इह इशू इंपोर्टेंट आ पाणियां दा, इस केस नूं सुप्रीम कोर्ट सद्या जावे, उत्थे उह अज तक रेस्ट इन पीस दे विच पिया वा, केस मरिया पिया वा, साडा अज सोचण दी लोड़ आ भी मीयर उत्थे बोलना ही काफ़ी आ, जां श्रोमणी अकाली दल जां पंजाब दीआं तमाम खेतरी पार्टियां जिन्नियां भी हैगियां उहनां नूं एक प्लैनिंग दे तहत जिथे एक लड़ाई अधूरी छड़ी सीगी, सरकमटेंसिस कोई भी होण उत्थों चलाउण दी लोड़। ठीक है, होर छोटा जिहा वक्फा लवांगे, इस डिबेट का केंद्र बिंदु सुखबीर सिंह बादल श्रोमणी अकाली दल हैगा, पर सवाल यह हैगा कि संघी ढांचे को खतरा महसूस तो नहीं होने लग पाया है, जिहड़ा संघी ढांचा शंभू बार्डर तो बाद उन्होंने बयान बदल जाते थे, शंभू बार्डर तो पहले कुछ होर रहिंदे सीगे, किते उस ते खतरा महसूस तो नहीं होने लग पाया है, किते देश की सब तो वड्डी पार्टी बीजेपी
जिहड़ी स्टेट की पॉलिटिक्स है कि उसनू खत्म करने में तीन लगी है कि उसका खतरा महसूस तो नहीं होने लग पाया है। बहुत सारे सवाल है कि इसलिए असं पूछ रहे हैं कि इसलिए बोले सुखबीर ब्रेक तो वापस आ गए फिर पूछूंगा जरूर। वड़ा सवाल असं यह पूछ रहे इस डिबेट के लोग सभा में सुखबीर सिंह की तकरीर मगरों पंजाब के पल्ले की पवेगा। असं बहस में अगे वधाइए उस तो पहला आम आदमी पार्टी के मैंबर पार्लीमेंट भगवंत मान भी इन्हों मुद्दों का उन्होंने जिक्र किया है वह भी सुन लीए। साडा पंजाब दा जिहड़ा बॉर्डर है 531 किलोमीटर गवांडी मुल्क नाल लगदा है। 5 एकड़ दा जिहड़ी पट्टी है वह साथों लई हुई है, यानी कि लगभग 2600 एकड़ साडी जमीन लई हुई है। तो उधरों सानू गवांडी मुल्क वालों सिर्फ मौत आउंदी है, चाहे बुलेट दीयां गोलियां चाहे ड्रग दीयां गोलियां। तो सानू किसे स्पैशल जोन दे विच लै जावे। सिंचाई वास्ते 3500 करोड़ रुपया, सिंचाई वास्ते पूरे देश वास्ते 3500 करोड़ रुपया रखा। सिर्फ 1.5% पंजाब नूं आजूगा 45-47 करोड़ रुपया। सर साडियां नदियां नहरां साडे नालियां नूं जे तुसीं बोर करके रीचार्ज कर दोगे तां साडे पंजाब दा पाणी बच जूगा। जिस सूबे दा नाम पाणियां ते है उह सूबा पाणी नूं तरस रिहा है कि साडे कोले फूड प्रोसैसिंग मिनिस्टर हैगी हरसिमरत कौर, पर फूड प्रोसैसिंग है नहीं साडे कोले। जे फूड प्रोसैसिंग साडे कोल इंडस्ट्री आ जाए पंजाब दा किसान खुशहाल हो जूगा। तुसीं मैनूं मौका दित्ता, बहुत बहुत धन्यवाद। हमीर सिंह जी सवाल बड़ा सधारण हैगा, सुखबीर सिंह बादल ते भगवंत मान दा मुकाबला तां नहीं पार्लीमेंट च? हमीर सिंह ने मैनूं लगदा मुकाबलेबाजी वाली एड्डी कोई गल भी नहीं है, ते ना तां बहुत ज़्यादा कंसैप्चुअली पंजाब दे एमपी बोल रहे ने जिहड़े कंसैप्ट दे वड्डे सवालां नूं संबोधित हो रहा कंट्री है इस समय, उन्होंने अड्रैस कर जी स्थिति शायद साडे मैंबर पार्लीमेंट है नहीं ज की समस्या ज घट समा मिलता कोई ना कोई समस्या तो लगता तैयारी नहीं कोई ना कोई नहीं है। मैंने लगता फैक्चुअली जो पोजिशन सुखबीर बादल ने भी फैक्चुअली करैक्ट नहीं बोली फिगर, चाहे हीरोइन की सी भगवंत ने बॉडर की भी फैक्चुअली फिगर रोंग बोली है, जिन्ना बॉडर लगता है वो भी प्रॉब्लम है। मतलब तैयारी जिस लैवल की चाहिए हूँ तो तुम बोल ही सकते हो गल असं रोज़ बोलते पार्लीमेंट तो बाहर का फर्क होना चाहिए थोड़ा बहुत, क्योंकि उत्तर रिकॉर्डड चीज़ा आदि ने सारिया ने सारिया और पर फिर भी जेकर तुसी एक तैयारी कर दे होना तो यह चाहिए जो पंजाब का करना 13 के 13 एमपियां की बैठ के तैयारी हो कितना कितने जाके की बोलना की नहीं उस लैवल दी गल्लां। पर दूजी गल यह भी होंदी है कि जिन्ना चिर तुम पॉलिसी शिफ्ट नहीं देखते तो पॉलिसी उस लैवल की जी पहला गल एक बार हो रही थी कि फैडरलिज्म का जो सवाल चुका है फैडरलिज्म का जो बाद पहला गल हो रही थी क्वेश्चन वो बिल्कुल ही बहुत ज़्यादा सीरीयस सवाल है इस कंट्री के इस समय। फैडरलिज्म का क्वेश्चन है कि जिन्नियां भी पॉलिसीज बन रही ने लगातार पहला ही, वैसे तो फैडरलिज्म सही अर्थों के नहीं है, जिहड़ा फैडरलिज्म कनेडा का जिहड़ा आस्ट्रेलिया का बाकी जगह है उस लैवल पर हुण तो बिल्कुल ही नहीं है, क्योंकि 97 डिपार्टमेंट बहुत पावरफुल डिपार्टमेंट पोर्टफोलियो पहले ही गवर्नमेंट ऑफ इंडिया कोल सीगे। 66 ते 52 की रेसो के भी वह भी 66 गवर्नमेंट ऑफ इंडिया कोल ही ने, जे स्टेट ते गवर्नमेंट का रौला पै जे केंद्र का तो केंद्र कोल ही ने, पर उदू बाद पानी एजुकेशन खेतीबाड़ी जेडे ये लगते हैं खेतीबाड़ी भी स्टेट सबजैक्ट है उसकी इनपुट की टोटल जी साइड है वो गवर्नमेंट ऑफ इंडिया को है। GST नाल टैक्स का जी प्रणाली है वो सेंट्रलाइज उस लैवल पर हो गई है। वाटर डिस्प्यूट एक्ट के अमेंडमेंट जी 2002 तक हो गई है वो जोड़ा नरोल स्टेट सबजैक्ट से वह सेंट्रल कंक्रैक्ट लिस्ट के चला गया। लगातार जिन्या सोधा हो रही ने वो सोधा ਉਹ ਸੰਵਰਤੀ ਸੂਚੀ ਦੇ ਵਿੱਚ ਲਿਜਾ ਕੇ ਕੇਂਦਰ ਪਾਵਰਫੁਲ ਹੋ ਰਿਹਾ ਹੈ ਸਟੇਟਾਂ ਦੇ ਮੁਕਾਬਲੇ। ਅਕਾਲੀ ਦਲ ਨੂੰ ਇਹ ਖਤਰਾ ਮਹਿਸੂਸ ਹੋ ਰਿਹਾ ਇਹ ਖਤਰਾ ਅਕਾਲੀ ਦਲ ਨੂੰ ਵੀ ਹੋਣਾ ਪਊਗਾ, ਰੀਜਨਲ ਪਾਰਟੀਆਂ ਬਾਕੀ ਵੀ ਆਵਾਜ਼ ਉਠਾਈ ਰਹੀ ਨੇ ਕਦੇ ਨਾ ਕਦੇ ਚਾਹੇ ਉਹ ਮੈਂ ਤਾਂ ਗੱਲ ਕਰ ਰਿਹਾ ਹਾਂ ਜਿਹੜੀ ਜਦੋਂ ਇਹਨਾਂ ਨੇ ਮੈਂਬਰ ਪਾਰਲੀਮੈਂਟ ਵਜੋਂ ਸੌਂ ਚੁੱਕੀ ਸੀ ਨਾ ਔਰ ਇਸੇ ਕਰਕੇ ਤਾਂ ਉਸ ਦਿਨ ਸੁਖਬੀਰ ਸਿੰਘ ਬਾਦਲ ਨੇ ਘੱਟ ਗਿਣਤੀਆਂ ਜ਼ਿਕਰ ਵੀ ਕੀਤਾ ਸੀਗਾ। ਘੱਟ ਗਿਣਤੀਆਂ ਦਾ ਜ਼ਿਕਰ ਵੀ ਕਰਨਾ ਹੀ ਪਏਗਾ ਔਰ ਕਰਨਾ ਚਾਹੀਦਾ ਵੀ ਹੈ ਜ਼ਿਕਰ ਕਾ ਮਾਮਲਾ ਹੈ, ਪਰ ਅਕਾਲੀ ਦਲ ਨੇ ਘੱਟ ਗਿਣਤੀਆਂ ਤੇ ਜਿੰਨੀ ਮੁਸਲਮ ਘੱਟ ਗਿਣਤੀ ਦਾ ਜਦੋਂ ਵੀ ਕੁਐਸਚਨ ਆਉਂਦਾ ਕਦੇ ਸਟੈਂਡ ਨਹੀਂ ਲਿਆ, ਮੈਂ ਨਹੀਂ ਦੇਖਿਆ ਪਿਛਲੇ 5-7 ਸਾਲਾਂ ਦੇ ਵਿੱਚ ਕੋਈ ਸਟੈਂਡ ਲਿਆ ਹੋਇਆ और कदे कोई बयान नहीं देखा। नहीं तो जी सिख फिलोसफी है जा जिस लैवल की गल है जिदे भी ज्यादती होंगी है, गुरु तेग बहादुर साहब की कुरबानी साढ़े सामने है जिद विचार भी नहीं मिलता कुछ नहीं मिलता, उन्होंने कहा कोई गल नहीं आ गए हो तो असं थोड़े न चलोंगे तो सैक्रीफाइस करा ये इस इखलाकी विचारधारा के आधार पर खड़ी सी एक मिनोरिटी बहुत ज़्यादा। जो तुम इखलाकी स्टैंड छड़ते हो तो वैसे ही तुम घट गिणती दे फिर तो रुतबा जोड़ा ਜਿਹੜਾ ਮੰਨਦੇ ਆਏ ਹੋ ਤੁਸੀਂ ਉਹ ਰੁਤਬਾ ਵੀ ਕਿਤੇ ਨਾ ਕਿਤੇ ਕਮਜ਼ੋਰ ਹੁੰਦਾ ਔਰ ਰੁਤਬਾ ਉਸ ਲੈਵਲ ਦਾ ਨਹੀਂ ਬਣਦਾ। ਠੀਕ ਹੈ ਹਰਜੀਤ ਸਿੰਘ ਭੁੱਲਰ, ਸਵਾਲ ਇਹ ਹੈਗਾ ਕਿ BJP ਸੰਘੀ ਢਾਂਚੇ ਲਈ ਖਤਰਨਾਕ ਹੈ, ਕੇਂਦਰ ਸਰਕਾਰ ਹੈ ਉਹ ਆਪਦੀਆਂ ਤਾਕਤਾਂ ਮਜ਼ਬੂਤ ਕਰਦੀ ਪਈ ਆਪਦੀਆਂ ਤਾਕਤਾਂ ਵਧਾਉਂਦੀ ਪਈ ਹੈ, ਸੰਘੀ ਢਾਂਚੇ ਲਈ ਖਤਰਾ ਬਣ ਚੁੱਕੀ, ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਹੁਣ BJP ਤੋਂ ਖਤਰਾ ਮਹਿਸੂਸ ਹੋਣ ਲੱਗ ਪਿਆ? ਨਹੀਂ ਇਹ ਕੋਈ ਗੱਲ ਨਹੀਂ ਹੈਗੀ, ਕਿਉਂਕਿ ਸਾਡੀ ਸਾਂਝ ਕੋਈ ਅੱਜ ਦੀ ਨਹੀਂ ਹੈਗੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਔਰ ਜਿਹੜੀ ਆ ਵੀ ਇਲੈਕਸ਼ਨ ਲੜੀ ਸੀ ਰਲ ਕੇ ਲੜੀ ਹੈ
और स्टिल अजे असी आपस में उन्होंने एक मंत्री भी साढ़े नाल है। देखो सिर्फ कह देना कि संघी ढांचे लिए खतरनाक है, असी खतरनाक है उन्होंने जो करप्ट लोग ने उन्होंने खतरनाक हैं, जोड़े संघी ढांचे जाके तुम सेंटर तो पैसा लैके ज अपने उतों जो फंड लैके तो सिर्फ अपने एक कमरे तो तुम अच्छ महल बना ले उन्होंने ही खतरनाक है, उन्होंने भी असी खतरा पैदा कर सकते। जे बीजेपी जी हैगी है, चाहे मिनोरिटीज़ ने उन्होंने खतरनाक कोई नहीं है। चरणी साहब, मिनोरिटीज़ लिए तो फैडरलिज्म जो स्ट्रक्चर हैगा उस जी थी भाईवाल है तुम उस तो खतरा महसूस होने लग पे? नहीं, बिल्कुल खतरा महसूस वाली कोई गल नहीं हैगी, पर जदों तो चाहे तुम आनंदपुर साहब के मते की गल करो या पिछलियां जिहड़ियां श्रोमणी अकाली दल दी जिन्नियां डिमांड्स हैगियां जिहदे विच सब तो पहला श्रोमणी अकाली दल ने ही कहा कि स्टेटां नूं जिहड़े वध अधिकारां की गल की हैगी है। सो आ साडा हुण भी स्टैंड उही हैगा, चाहे वह कैपीटल दे बारे हैगा, चाहे वह पंजाबी बोलदे एरिया बारे हैगा, चाहे वह पाणियां बारे हैगा, असीं उत्थे दे उत्थे ही खड़े हां। ताने साडा बजट पेश होया ਉਹ ਇਹ ਇਸ਼ਾਰਾ ਕਰਦਾ ਪਿਆ ਕਿ ਸੰਘੀ ਢਾਂਚੇ ਦੇ ਲਈ ਅਗਲੀਆਂ ਆਉਣ ਵਾਲੀਆਂ ਸਥਿਤੀਆਂ ਜਿਹੜੀਆਂ ਹੋਰ ਮੁਸ਼ਕਲ ਵਾਲੀਆਂ ਹੋਣਗੀਆਂ, ਜਦਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਉੱਥੇ ਖੜ ਕੇ ਹਮੀਰ ਸਿੰਘ ਜਿਹੜਾ ਨੇ ਵੀ ਦੱਸਿਆ ਉੱਥੇ ਖੜ ਕੇ ਤਾਰੀਫ ਕਰਦੇ ਪਏ ਆ। ਨਹੀਂ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਇਹ ਬਜਟ ਜਿਹੜਾ ਆਇਆ ਹੈਗਾ ਇਹਦੇ ਵਿੱਚ ਮੈਨੂੰ ਲੱਗਦਾ ਕਿ ਕੁਛ ਤਰੁੱਟੀਆਂ ਵੀ ਹੋ ਸਕਦੀਆਂ, ਕੁਛ ਵਧੀਆ ਗੱਲਾਂ ਵੀ ਹੋ ਸਕਦੀਆਂ। ਖੁੱਲ ਕੇ ਕਿਉਂ ਨਹੀਂ ਬੋਲਦੇ ਫਿਰ? ਖੁੱਲ ਕੇ ਕਿਉਂ ਨਹੀਂ ਬੋਲਦੇ? ਖੁੱਲ ਕੇ ਕਿਉਂ ਨਹੀਂ ਬੋਲਦੇ ਤੁਸੀਂ? ਬੋਲਣ ਤਾਂ ਤੁਸੀਂ ਜੇ ਪਿੰਡ ਪੇਂਡੂ ਖੇਤਰਾਂ ਦੇ ਲਈ ਬਜਟ ਦੇ ਵਿੱਚ ਕੁਝ ਨਹੀਂ ਹੈਗਾ ਬੋਲਦੇ ਕਿਉਂ ਨਹੀਂ? ਕਿਸਾਨੀ ਦੇ ਲਈ ਕੁਝ ਨਹੀਂ ਹੈਗਾ ਬੋਲਦੇ ਕਿਉਂ ਨਹੀਂ? ਨਹੀਂ ਦੇਖੋ, ਮੈਂ ਤੁਹਾਨੂੰ ਦੱਸਦਾ ਉਹ ਬੜੀ ਕਲੀਅਰ ਕੀਤੀ ਹੈਗੀ ਹੈ ਕਿ ਜਿਹੜਾ ਹੈਗਾ ਕਿਸਾਨਾਂ ਦੇ ਲਈ ਜਾਂ ਮੱਧਿਅਮ ਵਰਗ ਲਈ ਜਾਂ ਲੋਅਰ ਜਿਹੜਾ ਉਹ ਹੈਗਾ ਉਹਨਾਂ ਲਈ ਬਹੁਤ ਸਾਰੇ ਪ੍ਰਾਵਧਾਨ ਕਰੇ ਗਏ ਹੈ, ਪਰ ਜ਼ਰੂਰੀ ਨਹੀਂ ਤੁਸੀਂ ਕਿ ਇੱਕ ਉਹਦੇ ਵਿੱਚ ਸਾਰਾ ਕੁਛ ਹੀ ਐਕਸਪੈਕਟ ਕਰਨ ਲੱਗ ਜਾਓ, ਸਾਰਾ ਕੁਛ ਹੀ ਤੁਹਾਨੂੰ ਪਹਿਲੇ ਦਿਨ ਹੀ ਮਿਲੂਗਾ। ਹਾਲੇ ਤਾਂ ਬਜਟ ਦੇ ਪਹਿਲੀ ਸਪੀਚ ਹਾਲੇ ਪਹਿਲੀ ਸਪੀਚ ਜਿਹੜੀ ਹੈਗੀ ਹੈ ਪਹਿਲੀ ਸਪੀਚ ਹੈ ਜਿਹੜੀ ਉਹ ਉਹਨਾਂ ਦੀ ਆਈ ਹੈਗੀ ਹੈ ਸੁਖਬੀਰ ਜੀ ਦੀ, ਤੁਸੀਂ ਅੱਗੇ ਅੱਗੇ ਦੇਖੋ ਨਾ। ਮਤਲਬ ਅਸੀਂ ਪਿੰਡਾਂ ਵਾਸਤੇ 75,000 ਯੂਨਿਟ ਲਾਉਣ ਦੀ ਗੱਲ ਕੀਤੀ ਹੈ ਜਿਹਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਠੀਕ ਹੈ ਇਕਬਾਲ ਸਿੰਘ ਜੀ, ਸੰਘੀ ਢਾਂਚੇ ਦੇ ਲਈ ਖਤਰਨਾਕ ਹੈ ਕੇਂਦਰ ਸਰਕਾਰ? ਬਿਲਕੁਲ, ਜਿਵੇਂ ਹਮੀਰ ਜੀ ਨੇ ਕਿਹਾ ਸੰਘੀ ਢਾਂਚੇ ਨੂੰ ਤਾਂ ਤੋੜਿਆ ਜਾ ਰਿਹਾ। ਹੁਣ ਮੈਂ ਤੁਹਾਨੂੰ ਪੰਜਾਬ ਦੀ ਹਾਲਾਤ ਦੱਸ ਦਿੰਦਾ, 85 ਤੱਕ ਅਸੀਂ ਸਰਪਲਸ ਸਟੇਟ ਸੀਗੇ। ਕਿਉਂ? ਕਿਉਂਕਿ ਸੈਂਟਰ 'ਚ ਵੀ ਸਰਕਾਰ ਕਾਂਗਰਸ ਦੀ ਅਤੇ ਪੰਜਾਬ 'ਚ ਵੀ। ਉਸ ਤੋਂ 85 ਤੋਂ ਬਾਅਦ ਜ਼ਿਆਦਾਤਰ ਸਰਕਾਰਾਂ ਅਕਾਲੀ ਦਲ ਦੀਆਂ ਬਣੀਆਂ ਅਤੇ ਉੱਥੇ ਕਾਂਗਰਸ ਦੀਆਂ। ਉਹ ਤੋਂ ਬਾਅਦ ਸਾਡੇ 'ਤੇ ਉੱਪਰ ਕਰਜ਼ਾ ਚੜ੍ਹਨਾ ਸ਼ੁਰੂ ਹੋ ਗਿਆ। ਤੁਸੀਂ 2007 'ਚ 45,000 ਕਰੋੜ ਕਰਜ਼ਾ ਸੀ ਪੰਜਾਬ ਦੇ ਸਰ, ਅਤੇ ਉਹਨਾਂ ਨੇ ਸ਼ਰਤ ਰੱਖ ਦਿੱਤੀ ਤੁਸੀਂ ਕਿਸਾਨਾਂ ਦਾ ਜਿਹੜਾ ਬਿਜਲੀ ਦਾ ਤੁਸੀਂ ਬਿੱਲ ਦਿੰਦੇ ਇਹ ਪਹਿਲਾਂ ਬੰਦ ਕਰੋ ਤਾਂ ਥੋੜ੍ਹਾ ਜਿਹਾ ਕਰਜ਼ਾ ਮਾਫ਼ ਕਰੂ। ਮੰਨ ਗਏ ਸੀਗੇ ਮਨਮੋਹਨ ਸਿੰਘ, ਮੰਨ ਗਏ ਸੀ ਪੰਜਾਬੀ ਹੋਣ ਦੇ ਨਾਤੇ, ਪਰ ਬਾਦਲ ਸਾਹਿਬ ਨੇ ਅੜਿੱਕਾ ਲਾ ਲਿਆ, ਨਹੀਂ ਇਹ ਤਾਂ ਸਾਡੀ ਕਮਿਟਮੈਂਟ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਜਾਂਦੇ ਜਾਂਦੇ ਫਿਰ ਅਕਾਲੀ ਦਲ ਤੋਂ ਹੀ ਸਾਈਨ ਕਰਾ ਗਏ 31,000 ਕਰੋੜ ਤੋਂ ਬੀਜੇਪੀ। ਮਤਲਬ ਕਾਂਗਰਸ ਨੇ ਤਾਂ ਧੱਕਾ ਕੀਤਾ ਹੀ ਕੀਤਾ, ਇਹ ਭਾਈਵਾਲ ਸਰਕਾਰ ਵੀ ਧੱਕਾ ਕਰੀ ਜਾਂਦੀ। ਦੱਸੋ ਅਸੀਂ ਜਾਊਂਗੇ ਕਿੱਥੇ? ਸਾਨੂੰ ਰਾਜਧਾਨੀ ਦਿੱਤੀ ਤੇਲੰਗਾਨਾ ਨੂੰ ਬੀਜੇਪੀ, ਰਾਤੋ ਰਾਤ ਰਾਜਧਾਨੀ, ਉਹ ਵੀ ਸਮਾਰਟ ਸਿਟੀ ਵਾਸਤੇ ਦੇ ਦਿੰਦੀ ਹੈ ਗ੍ਰਾਂਟ। ਇਸ ਕਰਕੇ ਚੰਦਰ ਸ਼ੇਖਰ ਰਾਓ ਵੀ ਜਿਵੇਂ ਭਾਈਵਾਲ ਸੀ, ਐਵੇਂ ਸਾਡੇ ਅਕਾਲੀ ਦਲ ਵੀ ਭਾਈਵਾਲ ਸੀ। ਇਹਨਾਂ ਨੂੰ ਕਿਉਂ ਨਹੀਂ ਦਿੰਦੇ ਇਹ? ਇਹਨਾਂ ਤੋਂ ਸਮਕਾ ਕਰਜ਼ਾ ਚੜ੍ਹਾ ਕੇ ਸਾਈਨ ਕਰਾ ਲੈਣੇ 31,000 ਕਰੋੜ 'ਤੇ? ਅਸੀਂ ਤਾਂ ਕੀ ਗਲਤੀ ਕੀਤੀ ਉਹਨਾਂ ਵਾਸਤੇ? ਜਿਣਸਾਂ ਹੀ ਖਰੀਦੀਆਂ, ਅਸੀਂ ਤਾਂ ਇੱਕ ਏਜੰਸੀ ਦਾ ਕੰਮ ਕਰਦੇ ਸੀਗੇ, ਪਰ ਨਹੀਂ ਸਾਈਨ ਕਰਾ ਕੇ 31,000 ਕਰੋੜ ਦਾ ਚੁੱਪ ਕਰਕੇ ਇਹ ਵੀ ਆ ਗਏ ਨਾ ਬੋਲੇ ਨਾ। ਹੁਣ ਜੇ ਮੂੰਹ 'ਚ ਮਾੜੀ ਮੋਟੀ ਜਵਾਨ ਆਈ ਹੈ ਤਾਂ ਡਿਬੇਟ ਵੀ ਤਾਂ ਹੀ ਹੋ ਰਹੀ ਹੈ ਨਾ। ਗਲਤੀਆਂ ਅਕਾਲੀ ਦਲ ਦੀਆਂ, ਕਿਉਂ ਉਹਦੇ ਵਿੱਚ ਸੱਤਾ 'ਚ ਬਣੇ ਰਹਿੰਦੇ ਜਦੋਂ ਤੱਕ ਸਾਨੂੰ ਹੱਕ ਨਹੀਂ ਉਹ ਦਿੰਦੇ ਹੈਗੇ? ਇਸ ਕਰਕੇ ਬੋਲਣਾ ਬਹੁਤ ਜ਼ਰੂਰੀ ਹੈ। ਬੋਲਣ ਤੋਂ ਬਿਨਾਂ ਮਾਂ ਵੀ ਦੁੱਧ ਨਹੀਂ ਦਿੰਦੀ। ਬੋਲਣਾ ਪੈਣਾ ਜੇ ਪੰਜਾਬ ਨੂੰ ਬਚਾਉਣਾ, ਪੰਜਾਬ ਮਰ ਰਿਹਾ। ਬੋਲਣਾ ਪੈਣਾ, ਬੋਲਣਾ ਪੈਣਾ। ਬੁੱਢਾ ਸਿੰਘ ਰਾਖੀ, ਜਦੋਂ ਇੱਥੇ ਪੰਜਾਬ ਦੇ ਵਿੱਚ ਸਿਆਸਤ ਹੁੰਦੀ ਹੈ ਡਰੱਗਸ ਦੇ ਮਾਮਲੇ 'ਤੇ, ਨਸ਼ੇ ਦੇ ਮਾਮਲੇ 'ਚ, ਇੱਥੇ ਭੰਡਿਆ ਜਾਂਦਾ ਕਿ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੈਗੀ ਆ 2-2.5 ਸਾਲਾਂ ਵਿੱਚ ਉਹਨਾਂ ਨੇ ਕੁਛ ਨਹੀਂ ਕੀਤਾ ਹੈਗਾ, ਉੱਤੇ ਜਾ ਕੇ ਪਾਰਲੀਮੈਂਟ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਪਾਕਿਸਤਾਨ 'ਤੇ ਕਿਹਾ ਹੈਗਾ ਨਾਰਕੋ ਟੈਰਰਿਜ਼ਮ ਫੈਲਾ ਰਿਹਾ ਹੈਗਾ, ਇਹਦਾ ਮਤਲਬ ਇਹ ਸਮਝਿਆ ਜਾਵੇ ਕਿ ਪੰਜਾਬ ਸਰਕਾਰ ਉਹ ਬਰੀ ਕਰ ਰਹੀ ਹੈ ਜਾਂ ਸਿਰਫ ਨਿਸ਼ਾਨੇ 'ਤੇ ਪਾਕਿਸਤਾਨ ਆ, ਪੰਜਾਬ ਸਰਕਾਰ ਉੱਥੇ ਨਿਸ਼ਾਨੇ 'ਤੇ ਨਹੀਂ ਹੈ? ਦੇਖੋ, ਸੁਖਬੀਰ ਬਾਦਲ ਦੀ ਇਹ ਜਿਹੜੀ ਸਟੇਟਮੈਂਟ ਉੱਥੇ ਹੈਗੀ ਹੈ ਅਧੂਰੀ ਆ। ਪਾਕਿਸਤਾਨ ਨੋ ਡਾਊਟ ਇੱਥੇ ਸਾਨੂੰ ਕਰ ਰਿਹਾ ਵਾ, ਨਾਰਕੋ ਟੈਰਰਿਜ਼ਮ ਫੈਲਾ ਰਿਹਾ ਵਾ, ਪਰ ਜਿਹੜਾ ਨਸ਼ਾ ਪੰਜਾਬ ਦੇ ਅੰਦਰੋਂ ਵੀ ਪੈਦਾ ਹੋ ਰਿਹਾ ਉਹਦੇ ਲਈ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਜ਼ਿੰਮੇਵਾਰ ਆ। ਜਿਹੜਾ ਇੱਥੇ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਨਸ਼ੇ ਦੀ ਪ੍ਰੋਬਲਮਸ ਹੈਗੀ ਆ, ਸਾਨੂੰ ਸਪੈਸ਼ਲ ਪੈਕੇਜ ਚਾਹੀਦਾ, ਬਾਰਡਰ ਸਾਡਾ ਲੰਮਾ ਚੌੜਾ ਵਾ, ਨਿੱਤ ਫੜੇ ਜਾਂਦੇ ਆ, ਇਹਦੇ 'ਚ ਕੋਈ ਦੋ ਰਹਿ ਨਹੀਂ ਗੀ। ਇਹਨੂੰ ਸੈਂਟਰ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ, ਪਰ ਗੰਭੀਰਤਾ ਦਾ ਲੈਂਦਾ ਕਿਉਂ ਨਹੀਂ ਗਾ? ਇਹ ਫਿਰ ਸਵਾਲਾਂ ਦੇ ਘੇਰੇ ਦੇ ਵਿੱਚ, ਕਿਉਂਕਿ ਜਦੋਂ ਦਾ ਪੰਜਾਬ ਬਣਿਆ ਵਾ, ਪਹਿਲਾਂ ਫੈਡਰਲਿਜ਼ਮ ਦੀ ਗੱਲ ਹੋ ਰਹੀ ਸੀ, ਪੰਜਾਬ ਦਾ ਸੰਘ
ਤਾਂ ਸੰਘੀ ਢਾਂਚੇ ਦੇ ਨਾਂ 'ਤੇ ਉਦੋਂ ਤੋਂ ਹੀ ਘੁੱਟ ਦਿੱਤਾ ਗਿਆ ਸੀਗਾ। ਜਦੋਂ ਪੰਜਾਬ ਰੀਓਰਗਨਾਈਜੇਸ਼ਨ ਬਿੱਲ ਬਣਿਆ, ਆਪਣਾ ਐਕਟ ਬਣਿਆ 1966 ਦੇ ਵਿੱਚ, ਉਹਦੀਆਂ ਜਿਹੜੀਆਂ ਮਦਾ ਸੀਗੀਆਂ 78, 79, 80 ਉਹੀ ਸੰਘੀ ਢਾਂਚੇ ਦਾ ਇੱਕ ਕਤਲ ਸੀਗਾ। ਜਦੋਂ ਸਾਨੂੰ ਹੈਂਡੀਕੈਪ ਕਰ ਦਿੱਤਾ ਗਿਆ, ਸਾਡੇ ਰਿਪੇਰੀਅਨ ਸਟੇਟ ਦੇ ਜਿਹੜੇ ਅਧਿਕਾਰ ਸੀਗੇ ਉਹਨੂੰ ਸਾਨੂੰ ਕਰ ਦਿੱਤਾ ਖਤਮ। ਪੰਜਾਬ ਨਾਲ ਵਿਤਕਰਾਮੇ ਨੂੰ ਤੁਸੀਂ ਇੱਕ ਵੀ ਅਪਾਰਟ ਫਰੋਮ ਜਿਹੜਾ ਉਹ ਸਾਡਾ ਗ੍ਰੀਨ ਰੈਵੋਲਿਊਸ਼ਨ ਵਾਲਾ ਪੀਰੀਅਡ ਸੀਗਾ, ਜਦੋਂ ਪੰਜਾਬ ਦੇ ਵਿੱਚ ਪਤਾ ਨਹੀਂ ਪੰਜਾਬ ਨੂੰ ਇਹਨਾਂ ਨੇ ਐਕਸਟੋਰਟ ਕੀਤਾ, ਪੰਜਾਬ ਨੂੰ ਨਿਚੋੜਿਆ ਵਾ, ਪੰਜਾਬ ਨੂੰ ਬਰਬਾਦ ਕੀਤਾ ਜਾਂ ਕੀ ਦਿੱਤਾ ਵਾ, ਸੰਘੀ ਢਾਂਚੇ ਵਾਲੀ ਨੂੰ, ਸੰਘ ਜਿਹੜਾ ਹੈਗਾ ਵਾ ਫੈਡਰਲਿਜ਼ਮ ਨੂੰ, ਕਦੇ ਵੀ ਸੈਂਟਰ ਇੱਕੋ ਹੀ ਪੋਲਿਸੀ ਲੈਣ 'ਤੇ ਆ ਰਹੀ ਆ, ਉਹ ਸੰਘ ਉਹਨਾਂ ਦਾ ਸਟੇਟਾਂ ਦਾ ਕੁੱਟੀ ਜਾ ਰਹੀ। ਠੀਕ ਹੈ, ਹੋਰ ਛੋਟਾ ਵਕਫਾ ਲਵਾਂਗੇ, ਵਕਫੇ ਤੋਂ ਵਾਪਸ ਆਵਾਂਗੇ। ਇੱਕ ਸਵਾਲ ਆਇਆ ਹੈਗਾ ਕਿ ਪੰਜਾਬ ਨਾਲ ਕੇਂਦਰ ਨੇ ਹਮੇਸ਼ਾ ਵਿਤਕਰਾ ਕੀਤਾ ਹੈਗਾ, ਕੀ ਹੁਣ ਜਦੋਂ ਭਾਈਵਾਲ ਪਾਰਲੀਮੈਂਟ ਦੇ ਵਿੱਚ ਇਸ ਤਰੀਕੇ ਨਾਲ ਆਵਾਜ਼ ਚੁੱਕਦਾ ਹੈਗਾ ਜਾਂ ਹੋਰ ਪਾਰਟੀਆਂ ਆਵਾਜ਼ ਚੁੱਕਦੀਆਂ ਹੈਗੀਆਂ ਕਿ ਕੇਂਦਰ ਵਿਤਕਰਾ ਕਰਨਾ ਬੰਦ ਕਰ ਦੇਵੇਗਾ? ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਹਮੀਰ ਸਿੰਘ ਹਰਾ ਤੋਂ ਪੁੱਛੂੰਗਾ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਆਖਰੀ ਹਿੱਸੇ ਵਿੱਚ ਅਸੀਂ ਲੋਕ ਸਭਾ ਵਿੱਚ ਸੁਖਬੀਰ ਸਿੰਘ ਬਾਦਲ ਦੀ ਤਕਰੀਰ ਮਗਰੋਂ ਪੰਜਾਬ ਦੇ ਪੱਲੇ ਕੀ ਪਵੇਗਾ? ਹਮੀਰ ਸਿੰਘ ਜੀ, ਬਹੁਤ ਸੰਜੀਦਾ ਸਵਾਲ ਹੈਗਾ, ਕੇਂਦਰ ਪੰਜਾਬ ਨਾਲ ਹਮੇਸ਼ਾ ਵਿਤਕਰਾ ਕਰਦਾ, ਇਹ ਸਵਾਲ ਵਾਰ ਵਾਰ ਗੂੰਜਦਾ ਹੈਗਾ। ਹਮੀਰ ਸਿੰਘ ਜੀ, ਜਦੋਂ ਹੁਣ ਉਹਨਾਂ ਦੇ ਭਾਈ ਵਾਲੇ ਸਵਾਲ ਚੁੱਕਦੇ ਹੈਗੇ ਪਾਣੀ ਦੀ ਰਿਐਲਿਟੀ ਬਾਰੇ ਗੱਲ ਕਰਦੇ ਆ, ਇੰਡਸਟਰੀ ਦੀ ਗੱਲ ਕਰਦੇ ਹੈਗੇ, ਕੀ ਕੇਂਦਰ ਉਹ ਵਿਤਕਰੇ ਵਾਲੀ ਪਰਿਭਾਸ਼ਾ ਨੂੰ ਬਦਲਣ ਦੇ ਮੂਡ ਵਿੱਚ ਆ ਸਕਦਾ ਜਾਂ ਨਹੀਂ? ਮੈਨੂੰ ਨਹੀਂ ਲੱਗਦਾ, ਜਿਹੜਾ ਐਟੀਟਿਊਡ ਆ, ਕਿਉਂਕਿ ਜਿਹੜੀਆਂ ਸਮੱਸਿਆਵਾਂ ਨੇ ਸਾਡੇ ਕਸ਼ਮੀਰ ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਰਿਐਲਿਟੀ ਦਾ ਕੁਐਸਚਨ ਹੈ, ਚਾਹੇ ਨੌਰਥ ਈਸਟ ਦੀ ਪ੍ਰੋਬਲਮ ਹੈ, ਇਹ ਸੰਵਿਧਾਨ ਦੇ ਬਣਨ ਅਤੇ ਉਹਦੇ ਲਾਗੂ ਹੋਣ ਦੇ ਵੇਲੇ ਦੀਆਂ ਸਮੱਸਿਆਵਾਂ ਨੇ। ਮਨੋਰਟੀ ਸਬ ਕਮੇਟੀ ਬਣੀ ਸੀ ਇੱਕ ਕੰਸਟੀਟਿਊਸ਼ਨ ਦੇ ਵਿੱਚ, ਮਨੋਰਟੀਜ਼ ਦੀ ਸਬ ਕਮੇਟੀ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ, ਜਦੋਂ ਸੰਵਿਧਾਨ ਨੂੰ ਇੰਪਲੀਮੈਂਟ ਕਰਨ ਵੇਲੇ ਉਹ ਰੱਦੀ ਦੀ ਟੋਕਰੀ ਸੁੱਟ ਦਿੱਤੀ ਗਈ, ਉੱਥੇ ਦੋਨੋਂ ਸਿੱਖ ਨੁਮਾਇੰਦੇ ਸੀ, ਦੋਨਾਂ ਨੇ ਦਸਖਤ ਨਹੀਂ ਕੀਤੇ, ਇਹ ਰਿਕਾਰਡ ਹੈ, ਰਿਕਾਰਡਡ ਹਿਸਟਰੀ ਹੈ। ਇਟ ਮੀਨਸ ਉਦੋਂ ਤੋਂ ਹੀ ਤਾਂ ਫਿਰ ਜਿਹੜੀ ਮਨੋਰਟੀ ਦੇ ਸਵਾਲ ਨੇ, ਮਾਸਟਰ ਤਾਰਾ ਸਿੰਘ ਨੂੰ ਹੱਥਕੜੀ ਰੱਖਦੀ ਹੈ, ਸ਼ੇਖ ਅਬਦੁੱਲਾ ਜੇਲ੍ਹ 'ਚ ਰਹਿੰਦਾ ਅਤੇ ਲਾਲ ਡੇਂਗਾ ਉਧਰ ਆਰਮਡ ਸਟਰਗਲ ਕਰਦਾ ਮਿਜ਼ੋਰਮ ਦੇ ਵਿੱਚ, ਤਾਂ ਉਦੋਂ ਤੋਂ ਹੀ ਇਹ ਸਮੱਸਿਆਵਾਂ ਕਿਉਂ ਆ ਰਹੀਆਂ ਨੇ? ਬੁਨਿਆਦੀ ਤੌਰ 'ਤੇ ਕਦੇ ਤਾਂ ਸੋਚਣਾ ਪਊਗਾ, ਇਹਨਾਂ ਸਾਰੇ ਬੰਦਿਆਂ ਨੇ ਆਜ਼ਾਦੀ ਦੀ ਜੰਗ ਇਕੱਠੀ ਲੜੀ ਸੀ, ਬਿਲਕੁਲ ਬਿਲਕੁਲ, ਅਤੇ ਫਿਰ ਕਿਉਂ ਇਸ ਪਾਸੇ ਵੱਲ ਉਦੋਂ ਤੋਂ ਹੀ ਚੱਲ ਪਏ? ਉਦੋਂ ਤਾਂ ਹਾਲਾਂਕਿ ਆਜ਼ਾਦੀ ਦਾ ਚਾਅ ਸੀ ਲੋਕਾਂ ਨੂੰ, ਬਾਕੀ ਸੀ, ਹਾਲਾਂਕਿ ਉਦੋਂ ਟ੍ਰੈਜਡੀ ਵੀ ਬਹੁਤ ਵਾਪਰੀ, 47 ਦੀ ਅਸਲ ਦੇ ਵਿੱਚ ਜਿਹੜੀ ਵੰਡ ਹੋਈ ਆ ਉਹ ਬੰਗਾਲ ਅਤੇ ਪੰਜਾਬ ਦੀ ਹੋਈ ਹੈ, ਦੇਸ਼ ਦੀ ਥੋੜ੍ਹੀ ਹੋਈ ਹੈ। 8 ਲੱਖ ਪੰਜਾਬੀ ਮਰੇ ਉਦੋਂ ਜਿਹੜੇ 47 ਦੇ ਵਿੱਚ ਵੀ, 10 ਲੱਖ ਦੇ ਵਿੱਚੋਂ, ਅਤੇ 40 ਲੱਖ ਲੋਕ ਜ਼ਖਮੀ ਹੋਏ, 2.5 ਕਰੋੜ ਲੋਕਾਂ ਦੀ ਹਿਜਰਤ ਹੋਈ, ਇੱਧਰ ਆਏ ਉੱਧਰ ਆਏ, ਐਡੇ ਵੱਡੇ ਸੰਤਾਪ 'ਚੋਂ ਉੱਧਰ ਉੱਭਰਨਾ ਆਪਦੇ ਆਪ 'ਚ ਹੀ ਬਹੁਤ ਵੱਡਾ ਮਾਮਲਾ ਸੀ, ਔਰ ਆ ਕੇ ਫਿਰ ਲੜਾਈ ਜਦੋਂ ਸਟਾਰਟ ਕਰਨੀ ਪੈ ਜੇ ਇੱਕ ਸੂਬੇ ਨੂੰ, ਇਹ ਬਹੁਤ ਵੱਡੇ ਦੁਖਾਂਤ ਦਾ ਕੁਐਸਚਨ ਹੁੰਦਾ। ਔਰ ਫਿਰ ਵੀ ਉਸ ਪਾਸੇ ਵੱਲ ਨਹੀਂ ਚੱਲਿਆ ਗਿਆ, ਅਤੇ ਜੇਕਰ ਪਹਿਲਾਂ ਹੀ ਗੱਲ ਹੁੰਦੀ, ਪੰਜਾਬ ਭਾਸ਼ਾ ਦੇ ਆਧਾਰ 'ਤੇ ਸੂਬੇ ਆਰਗੇਨਾਈਜ਼ ਹੋ ਗਏ, 56 'ਚ ਗੌਰਮੈਂਟ ਆਫ ਇੰਡੀਆ ਦੀ ਪਾਲਿਸੀ ਸੀ, ਠੀਕ ਹੈ, ਤੇ ਜੇ ਪਾਲਿਸੀ ਸੀ ਬਾਕੀ ਹੋ ਗਏ ਤਾਂ ਪੰਜਾਬ ਉਦੋਂ ਕਰ ਕਿਉਂ ਨਹੀਂ, ਤੇ 66 ਤੱਕ ਕਿਉਂ ਰੌਲਾ ਰੱਪਾ ਪਵਾਇਆ, ਇੰਨੇ ਜਦ ਮੋਰਚੇ ਲੱਗੇ? ਅਸੀਂ ਸੰਖੇਪ ਵਿੱਚ ਆਪਣੇ ਇਹਦੇ ਵਿੱਚ ਸੰਖੇਪ ਵਿੱਚ ਆਪਣੇ ਦਰਸ਼ਕਾਂ ਨੂੰ ਦੱਸ ਸਕਦੇ ਹਾਂ ਕਿ ਪੰਜਾਬ ਨਾਲ ਹੀ ਵਿਤਕਰਾ ਕਿਉਂ, ਅਸੀਂ ਦੱਸ ਸਕਦੇ ਹਾਂ? ਕੇਵਲ ਪੰਜਾਬ ਨਾਲ ਵਿਤਕਰੇ ਦਾ ਕੁਐਸਚਨ ਨਹੀਂ ਹੈ ਮੇਰਾ ਖਿਆਲ, ਪੰਜਾਬ ਨਾਲ ਵੀ ਵਿਤਕਰਾ ਜਿਹੜਾ ਇੱਕ ਐਂਗਲ ਲਿਆ ਜਾਂਦਾ, ਇੱਕ ਬਹੁਤ ਵੱਡਾ ਅਪਰੋਚ ਸ਼ੁਰੂ ਤੋਂ ਲੈ ਕੇ ਇਹ ਵੀ ਰਹੀ ਹੈ ਕਿ ਉਹ ਸਟੇਟਾਂ ਜਿੱਥੇ ਘੱਟ ਗਿਣਤੀਆਂ ਬਹੁ ਗਿਣਤੀ ਦੇ ਵਿੱਚ ਨੇ, ਉਹਨਾਂ ਸਟੇਟਾਂ ਦੇ ਵਿੱਚ ਪ੍ਰੋਬਲਮ ਇਹ ਰਹੀ ਹੈ ਸਦਾ, ਚਾਹੇ ਉਹ ਮਿਜ਼ੋਰਮ ਦੀ ਅਸਾਈ ਹਮੇਸ਼ਾ ਤੋਂ ਰਿਹਾ, ਚਾਹੇ ਉਹ ਜੰਮੂ ਕਸ਼ਮੀਰ ਦੀ ਮੁਸਲਿਮ ਮੈਜੋਰਟੀ ਸੀ, ਚਾਹੇ ਪੰਜਾਬ ਸਿੱਖ ਮੈਜੋਰਟੀ ਵਾਲੀ ਸਟੇਟ ਸੀ, ਸ਼ਾਇਦ ਇਸੇ ਕਰਕੇ ਜਿਹੜੇ ਅਕਾਲੀ ਦੀ ਲੀਡਰ ਮਾਸਟਰ ਤਾਰਾ ਸਿੰਘ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਏਰੀਏ 'ਚ ਕੈਸਾ ਖਿੱਤਾ ਮੰਗਦੇ ਸੀ ਜਿੱਥੇ ਉਹ ਆਪ ਰੂਲਿੰਗ ਉਸ ਸੈਟਅਪ ਦੇ ਵਿੱਚ ਰਹਿ ਸਕਣ। ਔਰ ਇਹ ਬੜੀ ਲੰਮੀ ਡਿਬੇਟ ਹੈ, ਡਿਬੇਟ ਸੰਵਿਧਾਨ ਦੀ ਜਦੋਂ ਬਣਦਾ ਸੀ ਉਦੋਂ ਵੀ, ਸੰਵਿਧਾਨ ਦੀ ਘਟਨਾ ਦੀ ਸਭਾ ਦੇ ਵਿੱਚ ਵੀ ਹੋਈਆਂ ਨੇ, ਉਦੋਂ ਬਾਅਦ ਵੀ ਲਗਾਤਾਰ ਇਹ ਡਿਬੇਟ। ਚਲੋ ਸਮੀਰ ਸਿੰਘ ਜੀ, ਤੁਸੀਂ ਇੱਕ ਪੁਆਇੰਟ ਇੱਕ ਪੁਆਇੰਟ ਕਲੀਅਰ ਕੀਤਾ ਹੈ ਕਿ ਵਿਤਕਰੇ ਦੀ ਵਜ੍ਹਾ ਮਨਿਓਰਟੀ ਹੀ ਹੈ, ਘੱਟ ਗਿਣਤੀਆਂ ਹੀ। ਹਾਂ, ਵੱਡਾ ਰੀਜਨ ਇਹੀ ਹਮੇਸ਼ਾ, ਔਰ ਇਸੇ ਦੇ ਵਿੱਚੋਂ ਫਿਰ ਇਹ ਗੱਲ ਆਉਂਦੀ ਹੈ ਕਿ ਤੁਸੀਂ ਪੰਜਾਬੀ ਸੂਬਾ ਕਿਉਂ ਨਹੀਂ ਬਣਾਇਆ ਟਾਈਮ 'ਤੇ, ਜੇ ਬਾਕੀ ਸੂਬੇ ਭਾਸ਼ਾ ਦੇ ਆਧਾਰ 'ਤੇ ਬਣਾ ਤੇ, ਇਹਨੂੰ ਬਾਇਲਿੰਗੁਅਲ ਕਿਉਂ ਬਣਾਇਆ, 51 ਤੇ 61 ਦੀਆਂ ਮਰਦਮ ਸਮਾਰੀਆਂ ਦੇ ਵਿੱਚ ਕੰਪੇਨਾਂ ਕਿਉਂ ਚੱਲੀਆਂ ਕਿ ਹਿੰਦੂਆਂ ਦੀ ਹਿੰਦੀ ਭਾਸ਼ਾ, ਪੰਜਾਬੀਆਂ ਦੀ ਪੰਜਾਬੀ ਭਾਸ਼ਾ, ਇਹ ਬਿਨਾਂ ਸਟ੍ਰੈਟਜੀ ਤੋਂ ਨਹੀਂ ਚੱਲ ਸਕਦੀਆਂ। ਆਪ ਮੁਹਾਰੇ ਤਾਂ ਲੋਕ ਨਹੀਂ ਚਲਾ ਸਕਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਉਹ ਜਿਹੜਾ ਮਾਈਂਡਸੈਟ ਹੈ ਜ਼ਹਿਰੀਲਾ, ਇੱਕ ਦੂਜੇ ਨੂੰ ਲੜਾਉਣਾ, ਹਿੰਦੂ ਨੂੰ ਸਿੱਖ ਨਾਲ, ਫਲਾਣੇ ਨੂੰ ਫਲਾਣੇ ਨਾਲ, ਇਹ ਪ੍ਰਵੇਲ ਕਰਦਾ, ਇਹਨੂੰ ਅਸੀਂ ਮਤਲਬ ਇਨ ਡਿਊ ਕੋਰਸ ਅਜੇ ਤੱਕ ਹੱਲ ਨਹੀਂ ਕੀਤਾ, ਬਲਕਿ ਅਸੀਂ ਰੋਂਗ ਡਾਇਰੈਕਸ਼ਨ 'ਚ ਹੀ ਜਾ ਰਹੇ ਹਾਂ ਮੇਰਾ ਖਿਆਲ ਹੈ। ਜੇ ਭਾਈਵਾਲਾਂ ਦੀ ਗੱਲ ਹੁੰਦੀ ਹੈ, ਕਾਂਗਰਸ ਦੀ ਵੀ ਇੱਥੇ ਸਰਕਾਰ ਰਹੀ ਹੈ, ਹਰਿਆਣੇ 'ਚ ਵੀ ਰਹੀ ਹੈ, ਰਾਜਸਥਾਨ 'ਚ ਵੀ ਰਹੀ ਹੈ, ਕੇਂਦਰ 'ਚ ਵੀ ਰਹੀ ਹੈ, ਬਲਕਿ ਜਦੋਂ ਉਹ ਜਿਹੜਾ 31 ਦਸੰਬਰ 1981 ਨੂੰ ਜਿਹੜਾ ਸਮਝੌਤਾ ਹੋਇਆ ਸੁਪਰੀਮ ਕੋਰਟ 'ਚੋਂ ਕੇਸ ਵਿਡਰਾ ਕੀਤਾ, ਉਦੋਂ 4 ਥਾਵਾਂ 'ਤੇ ਕੇਂਦਰ 'ਚ ਕਾਂਗਰਸ ਦੀ ਸਰਕਾਰ ਸੀ, ਉਦੋਂ ਬਾਅਦ ਵਾਜਪਾਈ ਸਰਕਾਰ ਵੇਲੇ ਵੀ ਅਤੇ ਪੰਜਾਬ ਦੇ ਵਿੱਚ ਵੀ ਭਾਈਵਾਲ ਸਰਕਾਰ ਵੀ ਰਹੀ ਹੈ ਇੱਕ ਸਮੇਂ ਤੱਕ, ਉਦੋਂ ਵੀ ਗੱਲ ਨਹੀਂ ਹੋਈ, ਅਤੇ ਹੁਣ ਇਕੱਲੀ ਭਾਈਵਾਲ ਸਰਕਾਰ ਕਰਕੇ ਨਹੀਂ ਹੁੰਦਾ, ਇੱਕ ਓਵਰਆਲ ਡਾਇਰੈਕਸ਼ਨ ਕੀ ਹੈ ਦੇਸ਼ ਨੂੰ
ਬਨਸਬਨਤਾ ਦੇ ਵਿੱਚ ਫੈਡਰਲਿਜ਼ਮ ਸਹੀ ਅਰਥਾਂ ਦੇ ਵਿੱਚ ਹੋਵੇ, ਡੀਸੈਂਟਰਲਾਈਜੇਸ਼ਨ ਹੋਵੇ। ਇਦੋਂ ਅੱਗੇ ਵੀ ਨਹੀਂ ਚਾਹੁੰਦੇ ਅਸੀਂ ਵੀ, ਚਾਹੇ ਅਕਾਲੀ ਦਲ ਦੀ ਸਰਕਾਰ ਹੈ ਮੰਨ ਲਓ। 73ਵੀਂ ਸੰਵਿਧਾਨਕ ਸੋਧ ਹੋਈ ਨੂੰ ਕਿੰਨਾ ਸਮਾਂ ਹੋ ਗਿਆ? 26 ਸਾਲ ਹੋ ਗਏ। ਅਸੀਂ ਕਿੰਨੀਆਂ ਕੁ ਗ੍ਰਾਮ 29 ਡਿਪਾਰਟਮੈਂਟ ਦੇਤੇ ਨੇ ਜ਼ਿਲ੍ਹਾ ਪ੍ਰੀਸ਼ਦਾਂ, ਬਲਾਕ ਸਮਿਤੀਆਂ ਅਤੇ ਪੰਚਾਇਤਾਂ ਨੂੰ? ਗ੍ਰਾਮ ਸਭਾ ਸਾਰੇ ਪੰਜਾਬ 'ਚ ਫੇਕ ਹੁੰਦੀ ਹੈ, ਝੂਠੀਆਂ ਹੁੰਦੀਆਂ ਨੇ, ਪ੍ਰੈਕਟੀਕਲੀ ਨਹੀਂ ਹੁੰਦੀਆਂ। ਮਤਲਬ ਤਾਕਤ ਕੋਈ ਕਿਤੇ ਵੀ ਹੇਠਾਂ ਟ੍ਰਾਂਸਫਰ ਨਹੀਂ ਕਰਦਾ, ਸੰਘੀ ਢਾਂਚੇ ਦੇ ਸੰਘੀ ਘੁੱਟ ਕੇ ਰੱਖਣਾ ਚਾਹੁੰਦੇ ਆ। ਤਾਰਨੀ ਸਾਹਿਬ, ਤੁਸੀਂ ਪਾਣੀਆਂ ਦੀ ਗੱਲ ਕੀਤੀ ਹੈਗੀ ਹੈ, ਰਾਜਧਾਨੀ ਦੀ ਗੱਲ ਕੀਤੀ ਹੈਗੀ ਹੈ, ਤੁਸੀਂ ਇਸ ਤੋਂ ਪਹਿਲਾਂ ਚੋਣ ਪ੍ਰਚਾਰ ਕੀਤਾ ਸੀ ਹਰਿਆਣੇ ਦੇ ਵਿੱਚ ਆ ਕੇ, ਉੱਥੇ ਕਿਉਂ ਨਹੀਂ ਜ਼ਿਕਰ ਕੀਤਾ ਸੀ ਇਹਨਾਂ ਚੀਜ਼ਾਂ ਦਾ ਜਾ ਕੇ ਲੋਕਾਂ ਦੀ ਕਚਹਿਰੀ ਦੇ ਵਿੱਚ ਆ ਕੇ? ਦੇਖੋ, ਮੈਨੂੰ ਵੈਸੇ ਬਹੁਤਾ ਉਹ ਤਾਂ ਹੈ ਨਹੀਂ ਕਿ ਉੱਥੇ ਕਿਹੜੀਆਂ ਗੱਲਾਂ ਜ਼ਿਆਦਾ ਹੋਈਆਂ। ਮੈਂ ਦੱਸ ਦਿੰਦਾ ਨਾ, ਰੈਲੀਆਂ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਸੀ, ਉੱਥੇ ਤੁਸੀਂ ਪਾਣੀ ਦਾ ਜ਼ਿਕਰ ਤੱਕ ਨਹੀਂ ਕੀਤਾ ਗਾ। ਦੇਖੋ, ਗੱਲ ਇਹ ਹੈਗਾ ਉੱਥੇ ਰਾਜਧਾਨੀ ਦਾ ਜ਼ਿਕਰ ਤੱਕ ਨਹੀਂ ਕੀਤਾ। ਇੱਕ ਮਿੰਟ, ਜੇ ਹਰਿਆਣੇ ਦੇ ਵਿੱਚ ਜਾ ਕੇ ਕਰਿਆ ਜਾਂ ਨਹੀਂ ਕਰਿਆ, ਵੈਸੇ ਮੈਨੂੰ ਇਹ ਵਿਗਿਆਨ ਨਹੀਂ। ਮੈਂ ਦੱਸ ਰਿਹਾ ਨਾ ਸਰ, ਮੈਂ ਕਹਿੰਦਾ ਵੀ ਇਹ ਤਾਂ ਅਕਾਲੀ ਦਲ ਦਾ ਮੇਨ ਏਜੰਡਾ ਹੈਗਾ, ਇਹ ਕਿਹੜਾ ਹਰਿਆਣੇ ਵਾਲੇ? ਹਰਿਆਣੇ ਵਿੱਚ ਜਾ ਕੇ ਕਿਉਂ ਛੱਡ ਦਿੰਦੇ ਹੋ ਫਿਰ ਤੁਸੀਂ? ਇੱਕ ਮਿੰਟ, ਤਾਰਨੀ ਸਾਹਿਬ, ਤੁਸੀਂ ਹੁਣ ਵੀ ਹਰਿਆਣੇ 'ਚ ਬੀਜੇਪੀ ਤੋਂ ਸੀਟਾਂ ਮੰਗਦੇ ਪਏ ਹੋ, ਕੀ ਉੱਥੇ ਜਾ ਕੇ ਮੁੱਦੇ ਚੁੱਕੋਗੇ? ਬਿਲਕੁਲ ਚੱਕਾਂਗੇ ਜੀ, ਜਦੋਂ ਅਸੀਂ ਕਦੇ ਕਿਸੇ ਦੇ ਨਾਲ ਧੱਕੇ ਵਾਲੀ ਗੱਲ ਨਹੀਂ ਕਰਦੇ। ਅਸੀਂ ਕਹਿੰਦੇ ਹਾਂ ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਆ, ਦੂਜੀ ਸਟੇਟ ਦੇ ਦੂਜੀ ਨੂੰ ਮਿਲਣੇ ਚਾਹੀਦੇ। ਅਸੀਂ J&K ਦੀ ਗੱਲ ਕੀਤੀ ਹੈ, ਇਸ ਦੇ ਵਿੱਚ ਵੀ ਇੱਕ ਮਿੰਟ, ਕੈਪੀਟਲਾਂ ਦੀ ਗੱਲ ਕੀਤੀ ਹੈ, ਜਿਵੇਂ ਆਪਣਾ ਹੈਦਰਾਬਾਦ ਦੀ ਗੱਲ ਕੀਤੀ ਹੈ ਜਾਂ ਬੰਬੇ ਦੀ ਗੱਲ ਕੀਤੀ ਹੈ, ਇਹ ਬੰਗਲੌਰ ਦੀ ਗੱਲ ਕੀਤੀ ਹੈ, ਤਾਂ ਉੱਥੇ ਵੀ ਇਹ ਕਿਹਾ ਕਿ ਇਹ ਨਹੀਂ ਕਿਹਾ ਵੀ ਉਹਨਾਂ ਨੂੰ ਖੋਲੋ, ਸਾਨੂੰ ਜਿਹੜੀ ਹੈਗੀ ਕੈਪੀਟਲ ਦੇ ਦਿਓ। GDP ਦੀ ਗੱਲ ਕੀਤੀ ਹੈ ਤਾਂ ਸਾਰਿਆਂ ਦੀ ਬਰਾਬਰ ਕੀਤੀ ਹੈ। ਠੀਕ ਹੈ ਭੁੱਲਰ ਸਾਹਿਬ, ਵੈਸੇ ਤਾਂ ਤੁਹਾਨੂੰ ਪਾਰਟੀ ਨੇ ਹਜੇ ਮਨਾ ਕੀਤਾ ਹੈਗਾ ਕਿ ਹਰਿਆਣੇ ਪੰਜਾਬ ਦੀ ਸੀਟਾਂ ਦੀ ਵੰਡ 'ਤੇ ਬੋਲਣਾ ਕੁਛ ਨਹੀਂ ਗਾ, ਪਰ ਭੁੱਲਰ ਸਾਹਿਬ ਸਵਾਲ ਇਹ ਹੈਗਾ ਜੇ ਅਕਾਲੀ ਦਲ ਤੁਹਾਡੇ ਤੋਂ ਸੀਟਾਂ ਦੀ ਮੰਗ ਕਰਦਾ ਹਰਿਆਣੇ ਦੇ ਵਿੱਚ ਵਿਧਾਨ ਸਭਾ ਚੋਣਾਂ ਦੇ ਦੌਰਾਨ, ਕੀ ਅਕਾਲੀ ਦਲ ਦੇ ਇਹਨਾਂ ਮੁੱਦਿਆਂ ਨੂੰ ਬੀਜੇਪੀ ਬਰਦਾਸ਼ਤ ਕਰ ਲੂਗੀ? ਦੇਖੋ, ਹੁਣ ਤੱਕ ਤੁਸੀਂ ਕੋਈ ਹੱਲ ਨਹੀਂ ਕੀਤਾ ਇਹਨਾਂ ਮੁੱਦਿਆਂ ਦਾ? ਨਹੀਂ, ਜਿਹੜੇ ਮੁੱਦੇ ਨੇ ਅਜੇ ਤਾਂ ਸ਼ੁਰੂ ਹੋਈ ਹੈ ਗੱਲ, ਇਸ ਰੱਖੇ ਗਏ ਨੇ ਕਿ ਅਕਾਲੀ ਦਲ ਲੇਟ ਹੈ। 5 ਸਾਲ ਤੁਹਾਨੂੰ ਯਾਦ ਨਹੀਂ ਸੀ ਅਕਾਲੀ ਦਲ ਲੇਟ ਹੈ ਨਾ? ਮਤਲਬ ਮੈਂ ਪਹਿਲਾਂ ਵੀ ਕਿਹਾ ਕਿ ਸਟੇਟ ਨੇ ਆਪਣੀਆਂ ਜਿਹੜੀਆਂ ਰਿਕੁਆਇਰਮੈਂਟ ਨੇ ਸੈਂਟਰ ਦੇ ਕੋਲ ਰੱਖਣੀਆਂ ਨੇ, ਇੱਥੋਂ ਜਿਹੜੇ ਨੁਮਾਇੰਦੇ ਗਏ ਨੇ ਉਹਨਾਂ ਨੇ ਪਾਰਲੀਮੈਂਟ 'ਚ ਰੱਖਣੀਆਂ ਨੇ, ਜਾਂ ਟਾਈਮ ਟੂ ਟਾਈਮ ਜਦੋਂ ਮਿਲਦੇ ਆ ਜਾ ਕੇ ਉੱਥੇ ਜਿਹੜੀ ਮਹਿਕਮੇ ਨਾਲ ਰਿਲੇਟਡ ਨੇ ਉਹਨਾਂ ਕੋਲ ਰੱਖਣੀਆਂ। BJP ਮੰਨਦੀ ਪਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਮੁੱਦੇ ਉਨੀ ਦੇਰ ਛੱਡੇ ਰੱਖੇ? ਇਸ ਤਰ੍ਹਾਂ ਹੈ ਕਿ ਕਿਹਨੇ ਰੱਖੇ ਦੱਸੋ ਤੁਸੀਂ, ਜੇ 10 ਸਾਲ ਮਨਮੋਹਨ ਸਿੰਘ ਸੀਗੇ ਔਰ ਇੱਥੇ ਕਾਂਗਰਸ ਸਰਕਾਰ ਸੀ, ਕਿਹਨੇ ਰੱਖੇ ਜਾ ਕੇ ਮੁੱਦੇ? ਕਿਸੇ ਨੇ ਪੰਜਾਬ ਬਾਰੇ ਗੱਲ ਕੀਤੀ? ਮੈਂ ਹੁਣ ਮੋਟੀ ਜਿਹੀ ਗੱਲ ਦੱਸ ਦਿੰਦਾ, ਅੱਜ ਆਪਾਂ ਚੰਡੀਗੜ੍ਹ ਮੰਗਣ ਦੀ ਗੱਲ ਕਰ ਰਹੇ ਹਾਂ, ਚੰਡੀਗੜ੍ਹ 'ਚ ਜਿਹੜੇ ਲੋਕ ਭਰਤੀ ਹੋ ਰਹੇ ਨੇ ਸਰਕਾਰੀ ਨੌਕਰੀਆਂ ਦੇ ਵਿੱਚ, ਪਹਿਲਾਂ ਨੌਕਰੀਆਂ ਤਾਂ ਮੰਗ ਲਈਏ। ਅੱਜ ਟੀਚਰ ਜਿਹੜੇ ਭਰਤੀ ਹੋਏ ਆ ਪਿੱਛੇ ਦੇ, ਸਾਰੇ ਹਰਿਆਣਾ ਤੋਂ ਹੋਏ ਭਰਤੀ, ਔਰ ਸੁਣ ਲਓ, ਇੱਕ ਮਿੰਟ ਸੁਣ ਲਓ ਪਹਿਲਾਂ ਯਾਰ, ਤੁਸੀਂ ਨਹੀਂ ਤਾਂ ਆਪਣਾ ਸ਼ੁਰੂ ਕਰ, ਉਹ ਅੱਜ ਦੀ ਗੱਲ ਕਰ ਰਹੇ ਹੋ ਤੁਸੀਂ, ਅੱਜ ਹੁਣ ਹੈ, ਮੈਂ ਕਾਂਗਰਸ ਦੇ ਟਾਈਮ ਦੀ ਗੱਲ ਕਰ ਰਿਹਾ, ਜਦੋਂ ਉੱਥੇ ਹੁੱਡਾ ਸੀ ਸੈਂਟਰ ਦੇ, ਕਾਂਗਰਸ ਸਰਕਾਰ ਸੀ ਇੱਥੇ, ਪਵਨ ਬਾਂਸਲ ਸੀ, ਉਸ ਟਾਈਮ ਦੀ ਗੱਲ ਕਰ ਰਹੇ ਹਾਂ, 1200 ਟੀਚਰ ਭਰਤੀ ਕੀਤੇ ਗਏ ਜਿਹਨਾਂ ਨੂੰ ਪੰਜਾਬੀ ਵੀ ਨਹੀਂ ਆਉਂਦੀ, 25 ਨੰਬਰ ਪੰਜਾਬੀ ਦੇ ਚਾਹੀਦੇ, ਕੰਪਲਸਰੀ ਸੀਗੇ, ਸਿੱਟ ਬੈਠੀ ਹੋਈ ਹੈ, ਕੋਰਟ 'ਚ ਕੇਸ ਚੱਲ ਰਿਹਾ ਔਰ ਸਾਰੇ ਪੱਕੇ ਕਰ ਦਿੱਤੇ ਗਏ। ਚੰਡੀਗੜ੍ਹ ਦੀ ਗੱਲ ਕੀਤੀ, ਮੈਂ ਵੈਲਕਮ ਕਰਦਾ, ਤੁਸੀਂ ਮੁੱਦਾ ਚੁੱਕਿਆ। ਇਕਬਾਲ ਸਿੰਘ, ਲਾਸਟ ਪੁਆਇੰਟ ਤੁਹਾਡੇ ਚਾਹੀਦੇ, ਸੁਖਬੀਰ ਸਿੰਘ ਬਾਦਲ ਦੇ ਇਹਨਾਂ ਟਿੱਪਣੀਆਂ ਦੇ ਨਾਲ, ਭਗਵੰਤ ਮਾਨ ਦੀ ਇਹਨਾਂ ਟਿੱਪਣੀਆਂ ਦੇ ਨਾਲ ਪੰਜਾਬ ਦੇ ਪੱਲੇ ਕੁਛ ਪਵੇਗਾ ਕਿ ਨਹੀਂ ਪਵੇਗਾ? ਦੇਖੋ ਜੀ, KP ਸਿੰਘ ਜੀ, ਪੱਲੇ ਪਵੇ ਨਾ ਪਵੇ, ਹੁਣ ਮੈਂ ਤੁਹਾਨੂੰ ਦੱਸ, ਪੰਜਾਬ ਕੋਲ ਹੈ ਕਿ 13 ਸੀਟਾਂ ਹੈ ਨਾ, 13 ਸੀਟਾਂ 'ਚ ਇੱਕ ਪਾਰਟੀ ਵੀ ਜਿੱਤ ਜਾਂਦੀ ਹੈ ਤਾਂ ਕਿ ਅਸੀਂ ਉੱਥੇ ਕਾਨੂੰਨ ਬਦਲਣ 'ਚ ਜਾਂ ਰੋਕਣ 'ਚ ਕੋਈ ਹੈ ਉੱਥੇ ਕੰਮ? ਸਾਡੇ ਕੋਲ ਤਾਂ ਇੱਕ ਜਵਾਨ ਹੈ, ਜੇ ਜਵਾਨ ਵੀ ਨਹੀਂ ਅਸੀਂ ਕੱਢ ਸਕਦੇ ਆਪਣੇ ਮੂੰਹ 'ਚੋਂ ਤਾਂ ਅਸੀਂ ਕੀ ਕਰ ਸਕਦੇ ਪੰਜਾਬ ਵਾਸਤੇ? ਹੁਣ ਮੈਂ ਤੁਹਾਨੂੰ BJP ਦੀ ਦੱਸ ਦਿੰਦਾ, ਬੰਗਲਾਦੇਸ਼ ਨਾਲ ਤਾਂ ਟ੍ਰਾਂਸਫਰ ਹੋ ਜਾਂਦੇ ਪਿੰਡ, ਕਿੰਨੇ ਹੀ ਪਿੰਡ ਬੰਗਲਾਦੇਸ਼ ਨੂੰ ਦੇ ਦਿੰਦੇ, ਉਹਨਾਂ ਦੇ ਆਪਣੇ ਲੈ ਲੈਂਦੇ, ਉੱਧਰ ਬਾਰਡਰ ਦਾ ਤਾਂ ਡਿਸਪਿਊਟ ਹੋ ਜਾਂਦਾ, ਪਰ ਹਰਿਆਣੇ ਨਾਲ ਸਾਡਾ ਰਾਜਧਾਨੀ ਦਾ ਯਾਰ ਥੋੜ੍ਹੇ ਪਿੰਡਾਂ ਦਾ ਜਿੰਨਾ ਕੁ ਵੀ ਮਸਲਾ, ਉਹ ਨਹੀਂ ਹੱਲ ਕਰਦੇ ਮੋਦੀ ਸਾਹਿਬ। ਇਸ ਕਰਕੇ ਜਦੋਂ ਇਕਬਾਲ ਸਿੰਘ ਜੀ, ਇੱਕ ਸਵਾਲ ਦਾ ਜਵਾਬ ਦੇ ਦਿਓ, ਬਾਕੀ ਇੱਕ ਜਿਹੜੀ ਤੁਸੀਂ ਕਹਿੰਦੇ 13 ਸੀਟਾਂ, 13 ਵੋਟਾਂ ਨੇ ਉੱਥੇ, ਔਰ ਇੱਕ ਵੋਟ ਤੇ ਵਾਜਪਾਈ ਸਾਹਿਬ ਦੀ ਸਰਕਾਰ ਟੁੱਟ ਗਈ ਸੀ, ਠੀਕ ਇੱਕ ਵੋਟ ਵੀ ਵੈਲਿਊ ਰੱਖਦੀ। ਚਲੋ ਇਕਬਾਲ ਸਿੰਘ ਜੀ, ਇੱਕ ਆਖਰੀ ਸਵਾਲ ਜਵਾਬ ਦਿਓ ਮੈਨੂੰ, ਆਮ ਆਦਮੀ ਪਾਰਟੀ ਰਿਐਲਿਟੀ ਵਾਲੇ ਮੁੱਦੇ ਤੇ ਹੱਕ ਵਿੱਚ ਹੈ ਜਾਂ ਨਹੀਂ? ਬਿਲਕੁਲ ਹੱਕ 'ਚ ਹੈ, ਮਿਲਣੀ ਚਾਹੀਦੀ, ਜਦੋਂ ਹਰੇਕ ਸਟੇਟ ਕੋਲੇ ਦੀ ਰਾਇਲਟੀ ਲੈਂਦੀ ਹੈ, ਦਿੱਲੀ ਤੋਂ ਜੇ ਮੰਗੀ ਜਾਂਦੀ ਰਾਇਲਟੀ ਦੇਊਗੀ? ਬਿਲਕੁਲ, ਕੇਜਰੀਵਾਲ ਨੇ ਕਿਹਾ, ਉਹਦੀ ਐਂ ਸਟੇਟਮੈਂਟ ਪੜ ਲਓ ਵੀ ਜੇ ਸਾਰੀਆਂ ਸਟੇਟਾਂ ਰਾਇਲਟੀ ਦਊਂਗੇ ਮੈਂ ਦੇਣ ਨੂੰ ਤਿਆਰ ਹਾਂ। ਕਿਹੜਾ ਲੈਟਰ ਦੇ ਰਹੇ ਹੋ? ਬਿਲਕੁਲ, ਪੰਜਾਬ ਨੇ ਕਿਹੜਾ ਲੈਟਰ ਭੇਜਿਆ? ਭੇਜੋ,
ਭੇਜੋ ਲੈਟਰ ਅਸੀਂ ਦੇਣ ਨੂੰ ਤਿਆਰ ਹਾਂ। ਬੁੱਢੇ ਸਿੰਘ ਵਰਗੇ ਰਿਐਲਿਟੀ ਦੇ ਮੁੱਦੇ ਤੇ ਰਾਜਨੀਤੀ ਸਮਝਾ ਦਿਓ ਮੈਨੂੰ ਮਾੜੀ ਜੀ। ਦੇਖੋ ਚਲੋ ਮੈਂ ਆਪਾਂ ਰਾਜਨੀਤੀ ਤਾਂ ਕਾਹਤੋਂ ਕਰਨੀ ਆ, ਸਪਸ਼ਟ ਹੀ ਸਾਰਾ ਕੁਛ ਨਹੀਂ। ਮੈਂ ਤਾਂ ਸਮਝਣਾ ਚਾਹੁੰਦਾ ਰਾਜਨੀਤੀ ਕਰੋ ਨਾ, ਮੈਂ ਤਾਂ ਸਮਝਣਾ ਚਾਹੁੰਦਾ ਨਹੀਂ। ਬਿਲਕੁਲ ਇਹਨਾਂ ਨੂੰ ਜੇ ਪਿਆਰ ਹੈਗਾ ਪੰਜਾਬ ਦੇ ਨਾਲ, ਪਹਿਲਾਂ ਜਿਹੜਾ ਪਾਣੀ ਉੱਥੇ ਜਾਂਦਾ ਵਾ, ਚਾਹੇ ਉਹ ਥੋੜ੍ਹਾ ਜਿਹਾ ਹੀ ਹੈਗਾ ਵਾ, 0.2 MAF ਹੈਗਾ ਵਾ ਉਹਦੀ, ਇਹਨਾਂ ਨੂੰ ਰੋਇਲਟੀ ਪੰਜਾਬ ਨੂੰ ਬਿਨਾਂ ਕੰਡੀਸ਼ਨ, ਜੇ ਵਾਕਿਆ ਹੀ ਇਹ ਪੰਜਾਬ ਹਤੈਸ਼ੀ ਆਮ ਆਦਮੀ ਪਾਰਟੀ, ਇਹਨਾਂ ਨੂੰ ਪੰਜਾਬ ਨੂੰ ਦੇ ਦੇਣੀ ਚਾਹੀਦੀ ਆ। ਮੈਂ ਕੇ ਪੀ ਸਿੰਘ ਜੀ ਅੱਗੇ ਵੀ ਗੱਲ ਆਪਾਂ ਉਠਾਈ ਆ, ਜਿਹੜਾ ਪੰਜਾਬ ਦੇਖੋ ਅਸੀਂ ਖੋਣ ਵਾਲੀ ਕੌਮ ਅੱਜ ਮੰਗ 'ਤੇ ਬਣ ਗਏ ਹਾਂ। ਅਸੀਂ ਗੱਲਾਂ ਕਰਦੇ ਹਾਂ ਪਾਰਲੀਮੈਂਟ ਵਿੱਚ ਬੋਲ ਕੇ, ਸਾਨੂੰ ਕੁਛ ਉੱਕਾ ਨਹੀਂ ਕੁਛ ਮਿਲਣਾ, ਕਿਸੇ ਨੇ ਸਾਨੂੰ ਕੁਛ ਨਹੀਂ ਦੇਣਾ, ਖਤਮ ਕਰਤਾ ਪੰਜਾਬ, ਪੰਜਾਬ ਖਤਮ ਹੋ ਰਿਹਾ ਵਾ, ਸ਼ਹੀਦੀਆਂ ਸਾਡੀਆਂ ਸਭ ਤੋਂ ਵੱਧ, ਆਰਮੀ 'ਚ ਕਿਤੇ ਅਸੀਂ ਸਭ ਤੋਂ ਵੱਧ, ਦੇਸ਼ ਦਾ ਢਿੱਡ ਅਸੀਂ ਭਰੀਏ ਆਨੰਦ ਨਾਲ, ਜ਼ਮੀਨ ਅਸੀਂ ਮਾਂ ਰੂਪੀ ਬੰਜਰ ਕਰ ਲਈ ਆ, ਅੱਜ ਅਸੀਂ ਖੋਣ ਵਾਲੀ ਕੌਮ ਅੱਜ ਮੰਗ 'ਤੇ ਬਣ ਗਏ ਹਾਂ, ਪਰ ਅਫਸੋਸ ਮਿਲਣਾ ਕੁਛ ਨਹੀਂ। ਹੋਇਆ ਕੀ, ਸਾਡੇ ਪਾਣੀਆਂ ਦੀ ਐਮਰਜੈਂਸੀ ਦੇ ਵਿੱਚ ਅਸੀਂ ਪ੍ਰੋਟੈਸਟ ਕੀਤਾ, ਉਹਨਾਂ ਦੀ ਹਾਂ ਨਾ ਹਾਂ ਨਹੀਂ ਮਿਲਾਈ, ਉਹਦਾ ਰਿਜ਼ਲਟ ਕੀ ਨਿਕਲਿਆ, ਸਾਡਾ ਪਾਣੀ ਜਿਹੜਾ ਸੀਗਾ ਉਹ ਸਿਰਫ ਅਤੇ ਸਿਰਫ ਸਾਨੂੰ ਰੋਇਲਟੀ ਦੇ ਨਾਂ ਨੂੰ ਵੰਡ ਦਿੱਤਾ ਗਿਆ, ਉੱਧਰ ਸਾਨੂੰ ਮਿਲਿਆ ਕੁਛ ਨਹੀਂ ਗਾ। ਅੱਜ ਇੱਕੋ ਤਰ੍ਹਾਂ ਨਾਲ ਹੱਲ ਹੋ ਸਕਦਾ ਬਲਾ, ਬਲਕਿ ਬੜੀ ਜਦੋਂ ਇਹੋ ਜਿਹੀ ਗੱਲ ਕਹਿੰਦੇ ਹਾਂ ਇੱਕ ਹਿਸਾਬ ਦਾ ਅੱਤਵਾਦੀ ਜਾਂ ਵੱਖਵਾਦੀ ਵਾਲੀ ਗੱਲ ਹੋ ਜਾਂਦੀ ਆ। ਅੱਜ ਜੇ ਪੰਜਾਬ ਹਤੈਸ਼ੀ ਜਿਹੜੀਆਂ ਵੀ ਪਾਰਟੀਆਂ ਨੇ ਰੀਜਨਲ ਜੇ ਕਲੀਅਰ ਲੈਂਡ ਡਰਾਅ ਕਰ ਦੇਣਗੀਆਂ ਸੈਂਟਰ ਦੇ ਵਿੱਚ, ਭਾਈਵਾਲੀਆਂ ਮਜਿਸਟਰੀਆਂ ਮਿਨਿਸਟਰੀਆਂ ਆਪਦੀਆਂ ਉੱਥੇ ਉਹਨਾਂ ਦੇ ਪਿੱਠ ਲਾਗੂ ਨਾ ਬਣਨਗੀਆਂ ਤਾਂ ਪੰਜਾਬ ਬਚ ਸਕਦਾ, ਅਤੇ ਨਹੀਂ ਪੰਜਾਬ ਦਾ ਇਸੇ ਤਰ੍ਹਾਂ ਸਿਆਸੀਕਰਨ ਹੁੰਦਾ ਰਹਿਣਾ ਅਤੇ ਪੰਜਾਬ ਦੇ ਪੱਲੇ ਨਾ ਜਵਾਨੀ ਰਹਿਣੀ, ਨਾ ਕਿਸਾਨੀ ਰਹਿਣੀ, ਨਾ ਜ਼ਮੀਨ ਰਹਿਣੀ, ਨਾ ਪੰਜਾਬੀ ਰਹਿਣੀ, ਨਾ ਹਵੋ ਹਵਾ ਰਹਿਣੀ। ਬਹੁਤ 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 ਗੰਭੀਰ ਸਵਾਲ ਚੁੱਕੇ ਹਮੀਰ ਸਿੰਘ ਜੀ, ਮੈਂ ਚਰਚਾ ਸਮਾਪਤ ਕਰਨੀ ਆ, ਆਖਰੀ ਕਮੈਂਟ ਤੁਹਾਡੇ ਚਾਹੀਦੇ ਆ। ਹਰਸਿਮਰਤ ਕੌਰ ਬਾਦਲ 5 ਸਾਲਾਂ ਦੇ ਵਿੱਚ ਇਹਨਾਂ ਮੁੱਦਿਆਂ 'ਤੇ ਉਹਨਾਂ ਜ਼ਿਕਰ ਕੀਤਾ, ਇਹ ਸਵਾਲ ਪੰਜਾਬ ਦੀ ਆਵਾਮ ਪੁੱਛਦੀ ਪਈ ਹੈ। ਇੱਕ ਹੋਰ ਸਵਾਲ, ਕੀ ਪੰਜਾਬ ਦੇ 13 MP ਇਕੱਠੇ ਹੋ ਕੇ ਕਦੇ ਇਕੱਠੇ ਹੋ ਸਕਦੇ ਭਵਿੱਖ ਦੇ ਵਿੱਚ ਜਿਹੜੇ ਪੰਜਾਬ ਦੇ ਮੁੱਦਿਆਂ ਦਾ ਸਾਂਝੇ ਤੌਰ 'ਤੇ ਅਸੀਂ ਜ਼ਿਕਰ ਕਰ ਸਕਣ? ਮੈਨੂੰ ਲੱਗਦਾ ਹੋਣ ਨੂੰ ਕੋਈ ਬੜੀ ਗੱਲ ਨਹੀਂ, ਕਈ ਵਾਰੀ ਜੇ ਪੈਦਾ ਨਹੀਂ ਹੋਇਆ ਤਾਂ ਅੱਗੇ ਉਹਦਾ ਸਾਰੇ ਸਾਊਥ ਇੰਡੀਆ ਦੇ ਤੁਸੀਂ MP ਜੀ ਦੀ ਗੱਲ ਦੇਖੋ, ਜਦੋਂ ਤਾਮਿਲਨਾਡੂ ਦੀ ਗੱਲ ਹੁੰਦੀ ਹੈ ਇਨਕਲੂਡਿੰਗ ਚੀਫ ਮਿਨਿਸਟਰ ਅਤੇ ਇਨਕਲੂਡਿੰਗ ਸਾਰੇ MP ਇਕੱਠੇ ਹੁੰਦੇ ਨੇ। ਆਂਧਰਾ ਦੇ MP ਦੇਖੋ, ਅਲੱਗ ਅਲੱਗ ਜਗ੍ਹਾ ਦੇ ਤੁਸੀਂ ਦੇਖਦੇ ਹੋ, ਅਤੇ ਸਾਰੇ ਲੋਕ ਆਪਣੀ ਸਟੇਟ ਦੇ ਇੱਕ ਐਂਗਲ ਲਈ ਤਾਂ ਇਕੱਠੇ ਹੋ ਹੀ ਸਕਦੇ ਨੇ, ਡਿਫਰੈਂਸ ਬਾਕੀ ਹੋਣਗੇ ਸਿਆਸਤ ਦੇ ਤੌਰ 'ਤੇ, ਔਰ ਇਹ ਗੱਲ ਹੋਣੀ ਚਾਹੀਦੀ ਹੈ। ਇਹ ਤਾਂ ਕੋਈ ਦੋ ਰਾਮਾ ਨਹੀਂ ਜਦੋਂ ਤੁਸੀਂ ਗੱਲ ਰੱਖਦੇ ਹੋ, ਪਰ ਕੇਵਲ MP ਦੀ ਗੱਲ ਰੱਖਣੀ ਆਪਦੇ ਆਪ 'ਚ ਕਾਫੀ ਨਹੀਂ ਹੈ, ਲੋਕ ਮੂਵਮੈਂਟਾਂ ਲੜਦੇ ਨੇ ਉਹਦੇ ਲਈ, ਤੇਲੰਗਾਨਾ ਮੂਵਮੈਂਟ ਲੜਦਾ ਉਹਦੇ ਲਈ, ਔਰ ਸਾਰੀਆਂ ਮਿਨਿਸਟਰੀਆਂ ਤੋਂ ਅਸਤੀਫੇ ਦੇ ਕੇ ਆ ਕੇ ਆਂਧਰਾ, ਉਸ ਤੋਂ ਬਾਅਦ ਇੱਕ ਅਲੱਗ ਟਾਈਪ ਦੀ ਗੱਲ ਕਰਦਾ। ਉਹਦੇ ਲਈ ਇੱਕ ਤਿਆਗ ਤੇ ਕੁਰਬਾਨੀ ਦੇ ਜਜ਼ਬੇ ਦੀ ਵੀ ਲੋੜ ਹੁੰਦੀ ਹੈ, ਇਕੱਲੇ ਬੋਲਣ ਨਾਲ ਨਹੀਂ ਕੁਛ ਹੁੰਦਾ, ਬੋਲਣ ਦੇ ਬਿਨਾਂ ਤੁਹਾਡਾ ਕਿਰਦਾਰ ਕੀ ਹੈ, ਤੁਹਾਡਾ ਲਾਈਫ ਸਟਾਈਲ ਕੀ ਹੈ, ਬਤੌਰ ਮੰਤਰੀ, ਬਤੌਰ ਮੰਤਰੀ ਜ਼ਿੰਦਗੀ 'ਚ ਬਤੌਰ ਮੰਤਰੀ ਹਰਸਿਮਰਤ ਕੌਰ ਬਾਦਲ ਉੱਥੇ ਇਹਨਾਂ ਮੁੱਦਿਆਂ ਦਾ ਜ਼ਿਕਰ ਕਰਨਾ ਚਾਹੀਦਾ, ਕੋਈ ਉਹਦਾ ਇੰਪੈਕਟ ਪਊਗਾ? ਕਰਨਾ ਚਾਹੀਦਾ, ਐਜ ਏ ਮਿਨਿਸਟਰ ਜੇ ਸਟੈਂਡ ਲੈਂਦੇ ਤਾਂ ਘੱਟੋ ਘੱਟ ਇਹ ਮੁੱਦਾ ਜ਼ਿਆਦਾ ਉੱਭਰਦਾ। ਜਦੋਂ ਮੰਤਰੀ ਬੋਲੇਗਾ ਜਾਂ ਮੰਤਰੀ ਕੈਬਨਿਟ ਦੇ ਵਿੱਚ ਵੀ ਗੱਲ ਕਰਦਾ ਤਾਂ ਸਾਰੀਆਂ ਅਖਬਾਰਾਂ TV ਵੀ ਚੱਕਦਾ ਕਿ ਉਹਨੇ ਆਹ ਡਿਫਰੈਂਟ ਵਿਊ ਲਿਆ, ਤੇ ਇੱਕ ਰਾਏ ਬਣਾਉਣ 'ਚ ਰੋਲ ਪਲੇ ਹੁੰਦਾ ਉਹਦੇ ਨਾਲ। ਹੋਰ ਤਾਂ ਨਹੀਂ ਹੈ ਕਿ ਇੱਕ ਮੰਤਰੀ ਸਰਕਾਰ ਦਾ ਫੈਸਲਾ ਬਦਲ ਦੂਗਾ, ਇਹ ਤਾਂ ਨਹੀਂ ਕਰ ਸਕਦਾ, ਪਰ ਮੰਤਰੀ ਜਦੋਂ ਬੋਲਦਾ ਤਾਂ ਲੋਕਾਂ ਦੇ ਵਿੱਚ ਰਾਏ ਬਣਦੀ ਹੈ। ਕਰ ਸਕਦਾ ਹਰ ਸਿੰਘ ਬਦਲੇ ਕਰ ਸਕਦੀ ਹੈ, ਔਰ ਜੇ ਉਹ ਡਰਨਾ ਹੋਵੇ ਕੇਵਲ ਇਹ ਹੋਵੇ ਕਿ ਮੈਂ ਆਪਣੀ ਸਟੇਟ ਦੇ ਪੱਖ ਦੇ ਵਿੱਚ, ਔਰ ਦੇਸ਼ ਦੀ ਸਟੇਟ ਦਾ ਪੱਖ ਇਕੱਲਾ ਇਹ ਨਹੀਂ ਕਿ ਦੇਸ਼ ਦੇ ਪੱਖ ਤੋਂ ਅੱਡ ਹੈ, ਸਟੇਟ ਦਾ ਪੱਖ ਐਕਚੁਅਲੀ ਸਟੇਟਾਂ ਉਹੀ ਮਜ਼ਬੂਤ ਨੇ ਜਿਹੜੀਆਂ ਸੈਂਟਰਲਾਈਜ਼ਡ ਸਟੇਟਾਂ ਨੇ, ਉਹ ਟੁੱਟ ਚੁੱਕੀਆਂ ਨੇ, ਪਾਕਿਸਤਾਨ ਟੁੱਟ ਚੁੱਕਿਆ, ਜੋਗੋਸਲਾਵੀਆ ਟੁੱਟ ਚੁੱਕਿਆ, ਦੁਨੀਆਂ ਦੇ ਦੇਸ਼ ਟੁੱਟ ਰਹੇ ਨੇ ਸੈਂਟਰਲਾਈਜ਼ਡ ਦੇਸ਼, ਜਿਹੜੇ ਫੈਡਰਲ ਦੇਸ਼ ਨੇ ਉਹ ਠੀਕ ਤਰੀਕੇ ਨਾਲ ਮੁਕਾਬਲਤਨ ਜ਼ਿਆਦਾ ਚੱਲਦੇ ਨੇ, ਔਰ ਇਸੇ ਕਰਕੇ ਇਹਦੇ 'ਚ ਇਹ ਹੈ ਕਿ ਜਿਹੜਾ ਵੀ ਬੰਦਾ ਕਿਤੇ ਵੀ ਪੋਸਟ 'ਤੇ ਹੈ ਕਿਤੇ ਨਹੀਂ ਹੈ, ਉਹਨੂੰ ਇੱਕ ਰਾਏ ਆਪਣਾ ਇੱਕ ਬਣਾਉਣੀ ਚਾਹੀਦੀ ਹੈ, ਅਤੇ ਉਹਦੇ 'ਤੇ ਲੌਜੀਕਲੀ ਗੱਲ ਕਰਨ ਦੀ ਸਵਾਲ ਹੈ। ਪਰ ਨਾਲ ਦੀ ਨਾਲ ਜਦੋਂ ਅਸੀਂ ਇਹ ਬਣ ਲਾਂਗੇ, ਮੈਂ ਇੱਕ ਸਵਾਲ ਅਕਾਲੀ ਦਲ ਲਈ ਛੱਡਣਾ ਚਾਹੁੰਦਾ ਇੱਥੇ, ਚਾਹੇ ਜੋ ਵੀ ਵਰਜੇ, ਜਿਹੜੇ ਜਦੋਂ ਤੁਸੀਂ ਮਿਲ ਗੋਬਾ ਕਰਦੇ ਹੋ, ਅਨਕੰਡੀਸ਼ਨਲ ਸਪੋਰਟ ਦੀ ਗੱਲ ਕਰਦੇ ਹੋ, ਫਿਰ ਤੁਸੀਂ ਰਾਏ ਰੱਖ ਨਹੀਂ ਸਕਦੇ। ਜਿਵੇਂ ਇੱਕ ਮਿਸਾਲ ਮੈਂ ਦਿੰਦਾ, ਅਤੇ ਜਦੋਂ ਵੀ ਸ਼੍ਰੋਮਣੀ ਕਮੇਟੀ ਦੀ ਚੋਣ ਆਉਂਦੀ ਹੈ, ਅਕਾਲੀ ਦਲ ਦਾ ਇੱਕ ਪੂਰੀ ਤਰ੍ਹਾਂ ਸਟੈਂਡ ਹੁੰਦਾ ਕਿ ਕੋਈ ਵੀ ਹੋਰ ਪਾਰਟੀ ਵਿੱਚ ਆਉਣਾ ਚਾਹੁੰਦੇ ਉਹ ਕਹਿੰਦੇ ਸਾਡੇ ਧਾਰਮਿਕ ਹਿੱਤਾਂ ਦੇ ਵਿੱਚ ਆ ਜਾਓ। ਇਸ ਸਮੇਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ BJP ਦੀ ਟਿਕਟ 'ਤੇ ਜਿੱਤੇ ਆਦਮੀ ਦਿੱਲੀ ਗੁਰਦੁਆਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ, ਤਾਂ ਤੁਸੀਂ ਰਾਹ ਨਹੀਂ ਖੋਲ੍ਹ ਰਹੇ ਫਿਰ ਹਰ ਪਾਰਟੀ ਨੂੰ, ਫਿਰ ਹਰ ਪਾਰਟੀ ਕਿਉਂ ਨਾ ਆਏ? ਠੀਕ, ਜਾਂ ਤਾਂ ਤੁਸੀਂ ਅਸਤੀਫਾ ਦਵਾ ਦਿਓ ਤੋਂ MLA ਤੋਂ, ਤੇ ਪਾਰਟੀ ਦਾ ਆਪਦੀ ਉਹਦਾ ਪ੍ਰਧਾਨ ਰੱਖੋ। ਬਹੁਤ ਵੱਡਾ ਤੁਸੀਂ ਕੋਈ ਗੱਲ ਕਰੋ, ਬਹੁਤ ਵੱਡਾ ਇਹ ਅਮੀਤ ਸਿੰਘ ਜੀ, ਇਹ ਵੱਖਰੀ ਡਿਬੇਟ ਦਾ ਜਿਹੜਾ ਸਵਾਲ ਹੈ, ਇੱਕ ਹੋਰ ਵੱਖਰੀ ਡਿਬੇਟ ਮੰਗਦਾ ਹੈ। ਕਿਸੇ ਨੇ ਟ੍ਰੈਂਡ ਸ਼ੁਰੂ ਹੋ ਚੁੱਕਿਆ ਦੇਸ਼ ਵਿੱਚ, ਕਈ ਇਹੋ ਜਿਹੀਆਂ ਸਟੇਟਾਂ ਨੇ ਜਿੱਥੇ ਜਿਨ੍ਹਾਂ ਨੇ ਭਾਈਵਾਲੀ 'ਚ ਉਹਦੀਆਂ ਮਿਨਿਸਟਰੀਆਂ ਨਹੀਂ ਲਈਆਂ। ਪਾਲਸੀ ਦਾ ਕੁਐਸਚਨ ਹੈ, ਬਿਲਕੁਲ। ਜਿਹੜੀ ਐਕਚੁਅਲ ਪੰਜਾਬ ਦੀ ਗੱਲ ਕਰਨ ਵਾਲੀ ਗੱਲ ਸੀ, ਜਿਹੜੀ ਪੰਜਾਬ ਦੀ ਗੱਲ ਕਰਨ ਵਾਲੀ ਗੱਲ ਜਿਹੜੀ ਸੁਖਬੀਰ ਬਾਦਲ ਨੇ ਜਾਂ ਭਗਵੰਤ ਮਾਨ ਨੇ ਉੱਥੇ ਮੁੱਦੇ ਚੱਕੇ ਨੇ, ਦੇਖੋ ਹਾਂ ਸਰਦਾਰ ਹਮੀਰ ਸਿੰਘ ਹੁਣੀ ਉਸ ਗੱਲ
ਇਕਬਾਲ ਧੰਨਵਾਦ। ਕੁੱਲ ਮਿਲਾ ਕੇ ਇਸ ਡਿਬੇਟ ਦਾ ਨਿਚੋੜ ਇਹ ਹੈਗਾ ਕਿ ਜੇ ਸੰਘੀ ਢਾਂਚੇ ਨੂੰ ਬਚਾਉਣਾ ਹੈਗਾ ਤਾਂ ਇਕੱਠੇ ਹੋਣਾ ਪਵੇਗਾ। ਜੇ ਇਕੱਠੇ ਹੋ ਕੇ ਆਵਾਜ਼ ਨਹੀਂ ਚੁੱਕੋਗੇ, ਇੱਕ ਪਾਸੇ ਤੁਸੀਂ ਫੁੱਲ ਹਮਾਇਤ ਦਿੰਦੇ ਹੋ, ਦੂਜੇ ਪਾਸੇ ਤੁਸੀਂ ਮੁੱਦੇ ਚੱਕਦੇ ਹੋ, ਇਹਨਾਂ ਮੁੱਦਿਆਂ 'ਤੇ ਰਾਏ ਸਪੱਸ਼ਟ ਕਰਨੀ ਪਵੇਗੀ। ਬਤੌਰ ਮੰਤਰੀ, ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਇਹਨਾਂ ਮੁੱਦਿਆਂ ਨੂੰ ਕਿਵੇਂ ਐਡਰੈਸ ਕਰਨਗੇ, ਸਵਾਲ ਉਹ ਵੀ ਬੜਾ ਮਹੱਤਵਪੂਰਨ ਹੈਗਾ। ਬਤੌਰ ਮੈਂਬਰ ਪਾਰਲੀਮੈਂਟ, ਪੰਜਾਬ ਦੇ 13 ਮੈਂਬਰ ਪਾਰਲੀਮੈਂਟ ਆ ਜਿਹੜੇ ਇਹਨਾਂ ਮੁੱਦਿਆਂ 'ਤੇ ਕਿਸ ਤਰੀਕੇ ਨਾਲ ਬੋਲਦੇ ਹੈਗੇ ਆ, ਜਿਹੜੇ 8 ਮੈਂਬਰ ਪਾਰਲੀਮੈਂਟ ਕਾਂਗਰਸ ਦੇ ਹੈਗੇ ਆ, ਬੀਜੇਪੀ ਦੇ ਹੈਗੇ ਆ, ਉਹ ਇਹਨਾਂ ਮੁੱਦਿਆਂ 'ਤੇ ਕੀ ਸੁਖਬੀਰ ਸਿੰਘ ਬਾਦਲ ਨੂੰ ਸੰਜੀਦਾ ਤੌਰ 'ਤੇ ਲੈਣਗੇ ਕਿ ਲੈਣਗੇ। ਬਹੁਤ ਸਾਰੇ ਸਵਾਲ ਹੈ, ਕਿਸ ਲਈ ਬੋਲੇ ਸੁਖਬੀਰ, ਇਹ ਸਵਾਲ ਅਸੀਂ ਤੁਹਾਡੀ ਕਚਹਿਰੀ ਵਿੱਚ ਛੱਡ ਦਿੱਤਾ ਹੈਗਾ। ਕਿਹੜੇ ਏਜੰਡੇ ਆ ਸੁਖਬੀਰ ਦੇ, ਇਹ ਵੀ ਤੁਹਾਡੀ ਕਚਹਿਰੀ ਵਿੱਚ ਪਿਆ। ਬਹੁਤ ਧੰਨਵਾਦ।